ਬਾਬਾ ਜੀ ਬੜੀ ਖੁਸ਼ੀ ਹੋਈ ਤੁਸੀਂ ਮੌਕਾ ਦਿੱਤਾ। ਬਾਬਾ ਜੀ ਜਦੋਂ ਸਿਮਰਨ ਦੁਹਰਾਉਂਦੇ ਆ ਤੇ ਵਿੱਚ ਹੀ ਮੰਨ ਲਓ ਰੁਕ ਗਏ, ਭੁੱਲ ਗਏ, ਜਾਂ ਮੰਨ ਲਓ ਰੈਪੀਟੀਸ਼ਨ ਹੋ ਗਈ ਕਿਸੇ ਵਰਡ ਦੀ, ਦੈਨ ਸਟਾਰਟਿੰਗ ਤੋਂ ਸਟਾਰਟ ਕਰੀਦਾ ਹੁੰਦਾ ਹੈ ਜਾਂ ਨਹੀਂ ਫਿਰ? ਨਹੀਂ, ਕਰੀ ਚੱਲੋ ਬੇਟਾ, ਕਰੀ ਚੱਲੋ। ਤੁਸੀਂ ਪਰਖਾਂ 'ਚ ਪੈ ਜਾਂਦੇ ਹੋ ਬੇਟਾ। ਪਰਖ ਮਨ ਤੋਂ ਆਉਂਦਾ ਹੈ। ਮਨ ਆਊਗਾ ਤਾਂ ਧਿਆਨ ਨੀਚੇ ਜਾਣਾ ਸ਼ੁਰੂ ਹੋ ਜਾਊਗਾ। ਪਰਖਾਂ ਵਿੱਚ ਨਾ ਪਾਓ, ਬਸ ਕਰੀ ਚੱਲੋ, ਜਿਵੇਂ ਕੋਈ ਵਰਡ ਰੁਕ ਗਿਆ ਬਾਬਾ ਜੀ। ਕੋਈ ਫਰਕ ਨਹੀਂ ਪੈਂਦਾ। ਅੱਛਾ ਬਾਬਾ ਜੀ, ਸੈਕਿੰਡ ਕੁਐਸਚਨ ਹੈ ਵੀ ਮੈਂ ਨਾ ਜੋਬ ਦੀ ਤਿਆਰੀ ਕਰ ਰਹੀ ਹਾਂ, ਮੈਨੂੰ ਅਭਿਆਸ ਵੀ ਆਉਣਾ ਚੰਗਾ ਲੱਗਦਾ ਹੈ, ਪਰ ਇਵੇਂ ਹੋ ਜਾਂਦਾ ਡੀਮੋਟੀਵੇਸ਼ਨ ਹੋ ਜਾਂਦਾ ਘਰੇ ਵੀ ਹਾਂ ਮੈਂ ਸੇਵਾ 'ਤੇ ਜਾਣਾ, ਸੇਵਾ 'ਤੇ ਜਾਣਾ, ਪੇਪਰ ਦੀ ਤਿਆਰੀ ਦੇ ਵੱਲ ਧਿਆਨ ਨਹੀਂ ਲੱਗਦਾ। ਕਿ ਬੇਟਾ ਹਰ ਇੱਕ ਚੀਜ਼ ਦਾ ਵਕਤ ਹੁੰਦਾ ਹੈ। ਜਦੋਂ ਇਮਤਿਹਾਨ ਹੁੰਦੇ ਆ ਤਾਂ ਉਦੋਂ ਪੜ੍ਹਾਈ ਵਿੱਚ ਧਿਆਨ ਦਿਓ ਬੇਟਾ। ਧਿਆਨ ਦੇਈਦਾ ਹੁੰਦਾ ਹੈ। ਮੈਂ ਨਹੀਂ, ਸਾਰੀ ਉਮਰ ਪਈ ਹੈ ਸੇਵਾ ਵਾਸਤੇ, ਮਗਰ ਆਪਾਂ ਆਪਣੇ ਪੈਰਾਂ ਦੇ ਉੱਤੇ ਵੀ ਤਾਂ ਖੜੇ ਹੋਣਾ ਨਾ। ਪੈਰਾਂ ਦੇ ਉੱਤੇ ਖੜੇ ਨਹੀਂ ਹੋਵਾਂਗੇ ਤਾਂ ਸੇਵਾ ਕਿੱਥੋਂ ਨਿਭਾਈ ਜਾਊਗੀ ਬੇਟਾ। ਬਾਬਾ ਜੀ ਤੁਸੀਂ ਜੇ ਤੁਹਾਡੀ ਸੰਗਤ ਬਹੁਤ ਪਿਆਰ ਦਿੰਦੀ ਹੈ, ਇਵੇਂ ਹੀ ਬਣਾਈ ਰੱਖਣਾ ਦਿਆ। ਅਤੇ ਬਾਬਾ ਜੀ ਮੈਂ ਤੁਹਾਡਾ ਬੇਟਾ ਅਤੇ ਤੁਸੀਂ ਮੇਰੇ ਬੈਸਟ ਫਰੈਂਡ ਹੋ। ਥੈਂਕ ਯੂ ਬਾਬਾ ਜੀ, ਟੇਕ ਕੇਅਰ। ਥੈਂਕ ਯੂ ਫॉर ਐਵਰੀਥਿੰਗ ਬਾਬਾ ਜੀ। ਬਾਬਾ ਜੀ ਤੁਸੀਂ ਅਕਸਰ ਸਤਸੰਗ 'ਚ ਫਰਮਾਉਂਦੇ ਹੋ ਜਾਤ ਪਾਤ ਵਗੈਰਾ, ਬਟ ਜਦੋਂ ਸਾਡੇ ਪੇਰੈਂਟਸ ਹੀ ਬੱਚਿਆਂ ਦੇ ਵਿਆਹ ਵਾਸਤੇ ਕੁੰਡਲੀ ਵਗੈਰਾ ਮਿਲਾਉਂਦੇ ਨੇ, ਕਾਸਟ ਵਗੈਰਾ ਪੁੱਛਦੇ ਨੇ, ਅਤੇ ਅਸੀਂ ਉਸ ਤੋਂ ਉਹਨਾਂ ਨੂੰ ਕਿਸ ਤਰ੍ਹਾਂ ਮੋਟੀਵੇਟ ਕਰ ਸਕਦੇ ਹਾਂ? ਬੇਟਾ ਪਤਾ ਨਹੀਂ ਕਿਹੜੇ ਜ਼ਮਾਨਿਆਂ 'ਚ ਫਸੇ ਹੋਏ ਆ ਬੇਟਾ। ਹੁਣ ਕੀ ਕਹਾਂ, ਮੈਂ ਤਾਂ ਬੋਲਦਾ ਬੋਲਦਾ ਥੱਕ ਗਿਆ। ਇਨਸਾਨ ਦੀ ਬੇਟਾ ਇਨਸਾਨੀਅਤ ਦੇਖਣੀ ਚਾਹੀਦੀ ਹੈ। ਚੰਗੇ ਇਨਸਾਨ ਹੈ, ਮੁੰਡਾ ਕੁੜੀ ਖੁਸ਼ ਰਹਿਣਗੇ। ਜੇ ਇਨਸਾਨ ਚੰਗੇ ਨਹੀਂ, ਤੁਹਾਡੇ ਮਜ਼ਹਬ ਦੇ ਹੋਣ, ਤੁਹਾਡੀ ਜ਼ਾਤ ਦੇ ਹੋਣ, ਤੁਹਾਡੇ ਰੰਗ ਦੇ ਹੋਣ, ਜੇ ਇਨਸਾਨ ਨਹੀਂ ਚੰਗੇ ਤਾਂ ਮੁੰਡੇ ਕੁੜੀ ਦੀ ਤਾਂ ਜ਼ਿੰਦਗੀ ਖਤਮ ਹੋ ਗਈ ਨਾ। ਅਤੇ ਮਾਈ ਸੈਕਿੰਡ ਕੁਐਸਚਨ ਇਜ਼ ਬਾਬਾ ਜੀ, ਜਦੋਂ ਘਰ 'ਚ ਕਿਸੇ ਦੀ ਡੈਥ ਹੁੰਦੀ ਹੈ ਅਤੇ ਅਸੀਂ ਭੋਗ ਵਗੈਰਾ ਕਰਦੇ ਹਾਂ, ਕ੍ਰਿਆਕਰਮ ਵਗੈਰਾ ਕਰਦੇ ਹਾਂ, ਅਤੇ ਇਹ ਸਭ ਚੀਜ਼ਾਂ ਜ਼ਰੂਰੀ ਹੁੰਦੀਆਂ ਸਤਸੰਗੀ ਵਾਸਤੇ? ਬੇਟਾ ਦੇਖੋ, ਜ਼ਰੂਰੀ ਤਾਂ ਜ਼ਿੰਦਗੀ 'ਚ ਕੁਛ ਨਹੀਂ, ਮਗਰ ਹਰੇਕ ਜੋ ਵੀ ਇਹ ਬਣਾਏ ਹੋਏ ਆ ਨਾ ਚੀਜ਼ਾਂ, ਇਹਨਾਂ ਦਾ ਮਕਸਦ ਸੀ। ਦੇਖੋ ਘਰ 'ਚ ਜਦੋਂ ਕਿਸੇ ਦੀ ਮੌਤ ਹੁੰਦੀ ਹੈ, ਡੈਥ ਹੁੰਦੀ ਹੈ, ਉਦੋਂ ਸਾਰਾ ਪਰਿਵਾਰ ਦੁੱਖ ਵਿੱਚ ਹੁੰਦਾ ਹੈ। ਤਾਂ ਉਹਨਾਂ ਦਾ ਧਿਆਨ ਦੂਜੇ ਪਾਸੇ ਕਰਨ ਵਾਸਤੇ ਪਾਠ ਪੂਜਾ ਹੁੰਦੀ ਹੈ ਕਿ ਸਾਡਾ ਧਿਆਨ ਉਸ ਚੀਜ਼ ਤੋਂ ਹਟ ਕੇ ਨਾ ਉਸ ਰੂਹਾਨੀਅਤ ਵੱਲ ਜਾਵੇ, ਪਰਮਾਰਥ ਵੱਲ ਜਾਵੇ। ਹੁਣ ਇਹ ਠੀਕ ਹੈ ਕਿ ਅਸੀਂ ਇਹਨਾਂ ਰੀਤਾਂ ਰਿਵਾਜ਼ਾਂ ਨੂੰ ਇੰਨਾ ਵਧਾ ਦਿੱਤਾ, ਇੰਨਾ ਕਰ ਲਿਆ ਕਿ ਉਹ ਪਾਠ ਪੂਜਾ ਘੱਟ ਹੁੰਦੀ ਹੈ, ਬਾਕੀ ਸਾਰਾ ਕੁਝ ਜ਼ਿਆਦਾ ਹੁੰਦਾ ਹੈ। ਬਾਬਾ ਜੀ ਸਟਾਰਟਿੰਗ 'ਚ ਨਾਮਦਾਨ ਦੇ ਟਾਈਮ ਜਦੋਂ ਲਿੱਤਾ ਸੀਗਾ, ਉਸ ਟਾਈਮ 'ਤੇ ਅੱਛਾ ਟਾਈਮ ਬਣ ਜਾਂਦਾ ਸੀ ਬੈਠਦੇ ਹੋਏ, ਬਟ ਹੁਣ ਮੇਰਾ ਟਾਈਮ ਓਨਾ ਹੀ ਘਟਦਾ ਜਾ ਰਿਹਾ। ਅਤੇ ਬੀਇੰਗ ਏ ਫਾਦਰ ਹੈ, ਨਲਾਇਕ ਬੇਟੇ ਦਾ ਥੋੜ੍ਹਾ ਸਹਾਰਾ ਬਣੋ, ਉਹਦੀ ਮਦਦ ਕਰੋ ਕਿ ਮੇਰਾ ਟਾਈਮ ਹੋਰ ਵਧੇ ਥੋੜ੍ਹਾ ਜਿਹਾ। ਕਾਫੀ ਚੀਜ਼ਾਂ ਨੇ ਜਿਹੜੀ ਡਿਸਟਰੈਕਟ ਕਰਦੀਆਂ ਨੇ, ਜਿਹੜੀ ਲਾਈਫ 'ਚ ਪਹਿਲੇ ਗਲਤੀਆਂ ਹੋਈਆਂ ਅਤੇ ਉਹ ਭਜਨ ਸਿਮਰਨ ਦੇ ਟਾਈਮ ਮੇਰੇ ਸਾਹਮਣੇ ਆ ਜਾਂਦੀ ਹੈ। ਨਹੀਂ ਬੇਟਾ, ਉਹ ਕਿਉਂਕਿ ਮਿਟਾਣੀ ਹੈ ਨਾ। ਹਾਂਜੀ। ਤੁਸੀਂ ਕਿਸੇ ਚੀਜ਼ ਨੂੰ ਮਿਟਾਣਾ ਹੈ, ਉਸ ਪੰਨੇ ਨੂੰ, ਉਸ ਕਿਤਾਬ ਨੂੰ ਉਸ ਪੰਨੇ ਤੇ ਖੋਲੋਗੇ ਤਾਂ ਹੀ ਮਿਟਾਓਗੇ। ਹਾਂਜੀ। ਕੰਪਿਊਟਰ ਦੇ ਉੱਤੇ ਪਹਿਲਾਂ ਉਹਨੂੰ ਤੁਸੀਂ ਸਕਰੀਨ ਤੇ ਲਿਆਓਗੇ ਤਾਂ ਹੀ ਡਿਲੀਟ ਪ੍ਰੈਸ ਕਰੋਗੇ। ਹਾਂਜੀ। ਹੁਣ ਅਸੀਂ ਡਿਲੀਟ ਦਾ ਬਟਨ ਪ੍ਰੈਸ ਕਰਨ ਦੇ ਬਜਾਏ ਅਸੀਂ ਉਹਦੀ ਪਰਖ ਕਰਨੀ ਸ਼ੁਰੂ ਕਰ ਦਿੰਦੀ ਹਾਂ, ਉਨੀ ਤਾਕਤ ਫੜ ਕੇ ਉਹ ਦੁਬਾਰਾ ਵਿੱਚ ਪੈ ਜਾਊਗਾ। ਓਕੇ। ਸੋ ਉਸ ਵਕਤ ਸਿਮਰਨ ਕਰੋ। ਸਿਮਰਨ ਦਾ ਮਕਸਦ ਹੀ ਇਹ ਹੈ ਕਿ ਇਹਨਾਂ ਚੀਜ਼ਾਂ ਦਾ ਸਫਾਇਆ ਹੋਈ ਜਾਵੇ। ਓਕੇ, ਥੈਂਕ ਯੂ ਫॉर एवरीथिंग। बाबा जी कोई क्वेश्चन तो नहीं है, बस बेनती है कि बच्चों ने आपकी तरफ कदम बढ़ाना स्टार्ट किया है, तो प्लीज़ मतलब बहुत संभाल के रखना, कभी डगमगाए ना हम लोग, अपने बाने च रखना। बेटा मालिक की तरफ से कभी भी कोई कमी नहीं रहेगी। मालिक तो है ही प्यार का सागर बेटा। हम कभी कभी हमारा ध्यान भटक जाता है, हम दुनियावी चीज़ों की तरफ अपना ध्यान कर लेते हैं। मालिक नहीं हाथ छोड़ेगा बेटा। मालिक हर वक्त हमारे साथ है। अब जैसे माँ बाप हैं, चाहे बच्चा कहने में हो ना कहने में हो, माँ बाप तो नहीं ना छोड़ सकते। सो मालिक कैसे हमें छोड़ सकता है बेटा? बाबा जी आपका बहुत शुक्र है, हमेशा दया मेरे बना के रखना, सद्बुद्धि बख्शना बाबा जी। बेटा मेरा क्यों शुक्र है? शुक्र तो मेरे को आप सबका करना चाहिए। जैसे आप सेवा करते हैं, कभी धूप छाँव नहीं देखी, कभी कोई बीमारी नहीं देखी, और निकल के जैसे आप सब ने सेवा की है, तो सेवा तो हम सबको आपकी करनी चाहिए। हमें शुक्रिया आपका करना चाहिए बेटा। बाबा जी नामदान की बख्शिश
ਦੱਸੋ ਬਾਬਾ ਜੀ। ਬਾਬਾ ਜੀ ਜਦੋਂ ਆਪਾਂ ਸੇਵਾ ਤੇ ਆਉਂਦੇ ਆ, ਕਈ ਸੇਵਾ ਆਪਾਂ ਨੂੰ ਬਹੁਤ ਸਖਤ ਮਿਲ ਜਾਂਦੀਆਂ, ਕਈ ਵਾਰੀ ਆਪਾਂ ਮਨ ਕੇ ਵਿਹਲੇ ਬੈਠ ਜਾਂਦੇ ਆ, ਮਨ ਕੇ ਉਹਦੇ ਵਿੱਚ ਮਜ਼ਾ ਨਹੀਂ ਆਉਂਦਾ, ਜਿੱਦਾਂ ਆਪਾਂ ਖਾ ਪੀ ਕੇ ਘਰ ਨੂੰ ਚਲ ਗਏ ਬਸ ਇਦਾਂ ਲੱਗਦਾ। ਇਹ ਬਾਬਾ ਜੀ ਇੱਦਾਂ ਕਦੋਂ? ਨਹੀਂ ਬੇਟਾ, ਸੇਵਾ ਤਾਂ ਹੁਣ ਦੇਖੋ ਜੀ, ਆਪਾਂ ਸੇਵਾ ਵਾਸਤੇ ਆਏ ਆ, ਸੇਵਾ ਕਰਨੀ ਚਾਹੀਦੀ ਹੈ। ਹੁਣ ਕਈ ਵਾਰੀ ਇਹੋ ਜਿਹਾ ਮੌਕਾ ਹੋ ਜਾਂਦਾ ਹੈ ਕਿ ਲੋਕ ਜ਼ਿਆਦਾ ਆ ਜਾਂਦੇ ਹੈਗੇ, ਤਾਂ ਸੇਵਾ ਤਾਂ ਸਾਰਿਆਂ ਨੂੰ ਵੰਡ ਕੇ ਦੇਣੀ ਚਾਹੀਦੀ ਹੈ ਨਾ, ਬਜਾਏ ਦੇ ਕਿ ਆਪਾਂ ਸਿਰਫ ਇੱਕ ਜਾਣੇ ਨੂੰ ਦਈਏ। ਠੀਕ ਹੈ ਨਾ। ਸੋ ਜਦੋਂ ਜੱਥੇ ਜ਼ਿਆਦਾ ਆ ਜਾਂਦੇ ਆ ਤਾਂ ਥੋੜੀ ਜਿਹੀ ਸੇਵਾ ਘੱਟ ਹੋ ਜਾਂਦੀ ਹੈਗੀ ਹੈ। ਬਾਬਾ ਜੀ ਮੈਨੂੰ ਨਾਮਦਾਨ ਲੈਣ ਤੋਂ ਬਹੁਤ ਡਰ ਲੱਗਦਾ, ਪਤਾ ਨਹੀਂ ਮੈਂ ਉਸ ਨੂੰ ਨਿਭਾ ਪਾਵਾਂਗਾ ਜਾਂ ਨਹੀਂ, ਇਸ ਤਰ੍ਹਾਂ। ਨਹੀਂ ਬੇਟਾ, ਆਪਾਂ ਲਵਾਂਗੇ, ਅੱਗੇ ਵਧਾਂਗੇ। ਹੁਣ ਜੇ ਬੱਚਾ ਕਵੇ ਜੀ ਮੈਨੂੰ ਤਾਂ ਪੜ੍ਹਾਈ ਤੋਂ ਬਹੁਤ ਡਰ ਲੱਗਦਾ ਹੈਗਾ, ਸਕੂਲ ਤੋਂ ਪਤਾ ਨਹੀਂ ਮੈਂ ਪਾਸ ਹੋਊਂਗਾ ਕਿ ਨਹੀਂ ਹੋਊਂਗਾ, ਜਿੰਨਾ ਚਿਰ ਉਹ ਦਾਖਲ ਹੋ ਕੇ ਪੜ੍ਹਾਈ ਕਰਕੇ ਦੇਖੂਗਾ ਨਹੀਂ ਤਾਂ ਕਿਵੇਂ ਪਤਾ ਚੱਲੂਗਾ ਬੇਟਾ। ਇਹ ਚੀਜ਼ਾਂ ਦੇਖੋ ਬੇਟਾ, ਰੂਹਾਨੀਅਤ ਦਾ ਮਕਸਦ ਹੈ ਮਾਲਿਕ ਦੇ ਨਾਲ ਰਿਸ਼ਤਾ ਜੋੜਨਾ ਬੇਟਾ। ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਹੈਗਾ। ਠੀਕ ਹੈ ਨਾ। ਹੁਣ ਪਿਆਰ ਦਾ ਰਿਸ਼ਤਾ ਹੈਗਾ, ਪਿਆਰ ਵਿੱਚ ਕਦੇ ਆਪਾਂ ਸੋਚਦੇ ਹਾਂ ਮੇਰੇ ਤੋਂ ਨਿਭੂਗਾ ਕਿ ਨਹੀਂ ਨਿਭੂਗਾ, ਤਾਂ ਫਿਰ ਆਪਾਂ ਨੂੰ ਕਿਉਂ ਘਬਰਾਉਣਾ ਚਾਹੀਦਾ। ਥੈਂਕ ਯੂ ਬਾਬਾ ਜੀ, ਇੰਨੇ ਚੰਗੇ ਮਾਂ-ਬਾਪ ਦੇਣ ਲਈ। ਥੈਂਕ ਯੂ ਬਾਬਾ ਜੀ, ਆਪਣੇ ਨਾਲ ਜੁੜਨ ਲਈ। ਥੈਂਕ ਯੂ बाबा जी। आपकी अति दया, गोल्डन चांस दिता बाबा जी। कष्ट बहुत आउंदे ਬੇਟਾ, ਕਸ਼ਟ ਸਾਰਿਆਂ ਨੂੰ ਹੀ ਹੈਗੇ ਬੇਟਾ। ਨਾਨਕ ਦੁਖੀਆ ਸਭ ਸੰਸਾਰ। ਮੈਚਿਓਰਿਟੀ ਸਾਡੀ ਬੇਟਾ, ਹਿੰਮਤ, ਵਿਸ਼ਵਾਸ ਉਹ ਹੈ ਕਿ ਆਪਾਂ ਹਰ ਇੱਕ ਚੀਜ਼ ਦਾ ਸਾਹਮਣਾ ਕਰਦੇ ਹੋਏ ਉਹਦੇ ਬਾਵਜੂਦ ਵੀ ਭਜਨ ਸਿਮਰਨ ਨਿਭਾਈਏ ਬੇਟਾ। ठीक है बाबा जी। ਆਪਾਂ ਸੋਚਦੇ ਹਾਂ ਜਦੋਂ ਸਾਰਾ ਕੁਝ ਠੀਕ ਹੋਊਗਾ ਫਿਰ ਤਾਂ ਬੇਟਾ 5 ਸਾਲ ਦਾ ਬੱਚਾ ਵੀ ਕਰ ਸਕਦਾ ਹੈ। ਆਪਾਂ ਤਾਂ ਇਹਨਾਂ ਚੀਜ਼ਾਂ ਦੇ ਬਾਵਜੂਦ ਕਰਨਾ ਹੈ। ਜਿਸ ਦੌਰ ਚੋਂ ਗੁਜ਼ਰ ਰਹੇ ਹਾਂ, ਆਪਣੇ ਕਰਮਾਂ ਕਰਕੇ ਗੁਜ਼ਰ ਰਹੇ ਹਾਂ, ਉਹ ਆਪਾਂ ਤਾਂ ਜ਼ਿੰਮੇਵਾਰੀ ਪੂਰੀ ਕਰਨੀ ਹੈ। ਜੇ ਭਜਨ ਸਿਮਰਨ ਕਰਾਂਗੇ ਬੇਟਾ, ਬੋਝ ਹਲਕਾ ਹੋਊਗਾ, ਆਪਣੇ ਆਪ ਇੰਨੀ ਹਿੰਮਤ ਆ ਜਾਊਗੀ ਕਿ ਆਪਾਂ ਹਰ ਇੱਕ ਚੀਜ਼ ਵਿੱਚੋਂ ਹੱਸਦੇ ਹੱਸਦੇ ਗੁਜ਼ਰ ਜਾਈਏ। बाबा जी, जिस शख्स की सारी उम्र सेवा करते रहिए वो बेइज्जती करी जाए, मेरे तो दूर चले जाओ, की करना चाहिए? ਆਪਾਂ ਨਹੀਂ ਆਪਣੇ, ਦੇਖੋ ਬੇਟਾ, ਜੋ ਆਪਣਾ ਲਕਸ਼, ਆਪਣੀ ਜ਼ਿੰਮੇਵਾਰੀ, ਆਪਾਂ ਉਸ ਤੋਂ ਨਹੀਂ ਹਟਣਾ। ठीक है जी। ਭਾਵੇਂ ਕੋਈ ਬੇਇੱਜ਼ਤੀ ਕਰੇ, ਭਾਵੇਂ ਚੰਗਾ ਕਵੇ, ਮਾੜਾ ਕਵੇ, ਆਪਾਂ ਕੀ ਲੈਣਾ ਹੈ? ठीक है। ਅਸੀਂ ਤਾਂ ਆਪਣੀ ਜ਼ਿੰਮੇਵਾਰੀ ਪੂਰੀ ਕਰਨੀ ਹੈ ਬੇਟਾ, ठीक है जी। ਕਿਉਂਕਿ ਸਾਡੀ ਜ਼ਿੰਮੇ ਸਾਡੇ ਕਰਮਾਂ ਨਾਲ ਜੁੜੀ ਹੋਈ ਹੈ। ਅਸੀਂ ਆਪਣੇ ਕਰਮ ਪੂਰੇ ਕਰਨੇ ਹੈ। वो कही जाए अखियां तो दूर हो जाओ, ਕੋਈ ਆਪਾਂ ਆਪਣੇ ਵੱਲੋਂ ਜ਼ਿੰਮੇਵਾਰੀ ਨਿਭਾਈਏ। बाबा जी नाम ते बैठा नहीं जाता पूरा, दया मेहर करो। ਕੋਈ ਨਾ, ਮਿਹਨਤ ਕਰੋ ਬੇਟਾ। ਬਾਬਾ ਜੀ ਮੈਂ ਬਹੁਤ ਜਲਦੀ ਡੋਲ ਜਾਣਾ। ਹੈ ਬਾਬਾ ਜੀ ਮੈਂ ਬਹੁਤ ਜਲਦੀ ਡੋਲ ਜਾਣਾ। ਕੀ ਕਰੀਏ ਫਿਰ ਬੇਟਾ? ਦੇਖੋ, ਜਿੰਨਾ ਚਿਰ ਇਨਸਾਨ ਆਪਣੀ ਤਾਕਤ ਨੂੰ ਅੱਗੇ ਰੱਖ ਕੇ ਨਹੀਂ ਚੱਲੂਗਾ, ਕਮਜ਼ੋਰੀ ਦਿਖਾਵਾਂਗੇ ਤਾਂ ਸਾਰੇ ਹੀ ਫਾਇਦਾ ਉਠਾਉਣਗੇ ਬੇਟਾ। ਹੁਣ ਆਪਾਂ ਨੂੰ ਕਿਤੇ ਤਾਂ ਖੜਾ ਹੋਣਾ ਚਾਹੀਦਾ ਬੇਟਾ। ਥੋੜਾ ਜਿਹਾ ਵਿਚਾਰ ਕਰੋ ਕੀ ਸਹੀ ਹੈ ਤਾਂ ਉਹਦੇ ਉੱਤੇ ਖੜੇ ਹੋ ਬੇਟਾ। ਜੇ ਆਪਾਂ ਹਰ ਵਕਤ ਰਸਤਾ ਬਦਲਦੇ ਰਵਾਂਗੇ, ਕਦੇ ਮੁਕਾਮ ਤੇ ਪਹੁੰਚ ਸਕਦੇ ਹਾਂ? ਸੋ ਇਸ ਕਰਕੇ ਮਨ ਵਿੱਚ ਸੋਚੋ ਕਿ ਮੇਰੇ ਵਾਸਤੇ ਕੀ ਚੰਗਾ ਹੈ, ਮੈਨੂੰ ਕੀ ਚਾਹੀਦਾ ਹੈ, ਔਰ ਫਿਰ ਬੇਟਾ ਖੜੇ ਰਹੋ ਔਰ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਠੀਕ ਬਾਬਾ ਜੀ, ਜਿੱਦਾਂ ਸਾਨੂੰ ਮੌਕਾ ਦਿੱਤਾ ਸੇਵਾ ਦਾ, ਦਰਸ਼ਨਾਂ ਦਾ, ਉੱਦਾਂ ਵੀ ਬਾਕੀ ਸੰਗਤ ਤਰਸਦੀ ਆ। ਬਾਬਾ ਜੀ ਉਹਨਾਂ ਨੂੰ ਵੀ ਮੌਕਾ ਦਿਓ। ਪਹਿਲਾਂ ਤੁਸੀਂ ਤਾਂ ਹਜਮ ਕਰ ਲਓ। ਆਪਾਂ ਹਜਮ ਕਰਾਂਗੇ ਤਾਂ ਫਿਰ ਦੂਜੇ ਨੂੰ ਦੱਸਾਂਗੇ। ਪਹਿਲਾਂ ਤੁਸੀਂ ਤਾਂ ਹਜਮ ਕਰੋ। ਬਾਬਾ ਜੀ ਇੱਦਾਂ ਹੀ ਦਇਆ ਮਿਹਰ ਬਣਾਈ ਰੱਖਿਓ, ਆਪਣੇ ਚਰਨਾਂ ਨਾਲ ਲਾਈ ਰੱਖਿਓ। So, Baba, how to deal with stress and anger? ਬੇਟਾ ਦੋਨੋਂ ਚੀਜ਼ਾਂ, ਉਹ ਆਪਾਂ ਪੰਜਾਬੀ 'ਚ ਕਹਿੰਦੇ ਆ ਨਾ, ਆ ਬੈਲ ਮੁਝੇ ਮਾਰ। ਇਹ ਅਸੀਂ ਆਪ ਹੀ ਸਟ੍ਰੈਸ ਲੈਂਦੇ ਹਾਂ ਆਪਣੇ ਉੱਤੇ। ਹੁਣ ਆਪਾਂ ਕਹਿੰਦੇ ਹਾਂ ਕਿ ਭਾਈ ਕਿਸਮਤ ਮਾਲਿਕ ਨੇ ਬਣਾਈ ਹੈ, ਜੋ ਕਿਸਮਤ 'ਚ ਹੈ ਉਹੀ ਹੋਊਗਾ। ਫਿਰ ਕਿਸ ਚੀਜ਼ ਦਾ ਸਟ੍ਰੈਸ ਲੈਂਦੇ ਆ? ਇਨਸਾਨ ਸੋਚਦਾ ਹੈ ਕਿ ਮੇਰੀ ਮਰਜ਼ੀ ਦੇ ਨਾਲ ਦੁਨੀਆ ਚੱਲੇ। ਕੀ ਸਾਡੀ ਮਰਜ਼ੀ ਦੇ ਨਾਲ ਚੱਲ ਸਕਦੀ ਹੈ ਦੁਨੀਆ? ਜੇ ਹਰੇਕ ਦੀ ਮਰਜ਼ੀ ਇੱਥੇ ਪੂਰੀ ਹੋਣ ਲੱਗ ਪਈ, ਇੱਥੇ ਤਾਂ ਤਬਾਹੀ ਮਚ ਜੂਗੀ। ਸੋ ਕਦੇ ਸਾਡੀ ਮਰਜ਼ੀ ਦੇ ਨਾਲ ਚੱਲੂਗਾ ਕੰਮ, ਕਦੇ ਨਹੀਂ ਚੱਲੂਗਾ। ਅਸੀਂ ਆਪਣੇ ਆਪ ਨੂੰ ਇਹੋ ਜਿਹਾ ਬਣਾਉਣਾ ਹੈ, ਆਪਣੇ ਵੱਲੋਂ ਮਿਹਨਤ ਕਰੀਏ, ਬਾਕੀ ਜੋ ਉਹਦੀ ਮੌਜ ਹੈਗਾ, ਆਪਾਂ ਤਾਂ ਹੁਕਮ ਸਿਰ ਮੱਥੇ ਲੈਣਾ ਹੈਗਾ। ਸੋ ਕਾਹਦਾ ਸਟ੍ਰੈਸ ਬੇਟਾ? ਸਟ੍ਰੈਸ ਦੇ ਨਾਲ ਬੋਝ ਵਧੂਗਾ, ਘਟੂਗਾ ਨਹੀਂ।
ਔਰ ਉਹ ਜਦੋਂ ਬੋਝ ਵਧੂਗਾ ਅਸੀਂ ਕੋਈ ਨਾ ਕੋਈ ਇਹੋ ਜਿਹਾ ਕੰਮ ਕਰ ਲਾਂਗੇ ਜਿਹੜਾ ਬਾਅਦ ਵਿੱਚ ਪਛਤਾਣਾ ਪਊਗਾ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਕਾਹਦਾ ਫਿਕਰ ਹੈ ਬੇਟਾ? ਔਰ ਉਹੀ ਚੀਜ਼ ਗੁੱਸੇ ਦੀ ਹੈ ਬੇਟਾ। ਜਿਹੜਾ ਕੰਮ ਪਿਆਰ ਦੇ ਨਾਲ ਹੋ ਸਕਦਾ ਹੈ, ਜੇ ਆਪਾਂ ਹਰ ਵਕਤ ਹੀ ਦੂਜੇ ਨਾਲ ਗੁੱਸਾ ਕਰਾਂਗੇ, ਸਾਡੇ ਨਾਲ ਉਹ ਜਿਹਾ ਵਰਤਾਵ ਹੋਵੇ, ਆਪਾਂ ਨੂੰ ਚੰਗਾ ਲੱਗੂਗਾ ਬੇਟਾ। ਆਪਾਂ ਵੀ ਇਹੀ ਕਹਾਂਗੇ ਕਿ ਬਈ ਪਿਆਰ ਦੇ ਨਾਲ ਵੀ ਸਮਝਾ ਸਕਦੇ ਹਾਂ, ਤਾਂ ਸਾਨੂੰ ਵੀ ਉਹੀ ਤਰਾਜ਼ੂ ਚੁਣਨਾ ਚਾਹੀਦਾ ਬੇਟਾ, ਜਿਹਦੇ ਨਾਲ ਆਪਾਂ ਦੂਜਿਆਂ ਦੇ ਨਾਲ ਵਰਤਾਵ ਕਰਨਾ। ਕਿ ਬਾਬਾ ਜੀ ਸਾਡੇ ਪਿੰਡ ਜ਼ਰੂਰ ਦੁਬਾਰਾ ਵਿਜ਼ਿਟ ਕਰਿਓ ਜੀ। ਬਾਬਾ ਜੀ ਮੇਰਾ ਸਵਾਲ ਇਹ ਹੈ ਕਿ ਮੈਂ ਜਿਹਦੇ ਨਾਲ ਵੀ ਅੱਛਾਈ ਕਰਦੀ ਹਾਂ, ਉਹ ਤੋਂ ਮੈਨੂੰ ਹਮੇਸ਼ਾ ਬੁਰਾਈ ਕਰਦੀ। ਬੇਟਾ ਦੇਖੋ, ਬਾਰ-ਬਾਰ ਇਹੀ ਬੇਨਤੀ ਕੀਤੀ ਜਾਂਦੀ ਹੈ, ਅਸੀਂ ਚੰਗੇ ਮਾੜੇ ਨੂੰ ਨਹੀਂ ਦੇਖਣਾ, ਅਸੀਂ ਆਪਣੇ ਕਰਮ ਪੂਰੇ ਕਰਨੇ, ਆਪਣੀ ਜ਼ਿੰਮੇਵਾਰੀ ਪੂਰੀ ਕਰਨੀ। ਜੇ ਦੂਜਾ ਗਲਤ ਕਰਦਾ ਉਹਦੇ ਕਰਮ ਬਣਦੇ ਆ ਬੇਟਾ। ਸਾਡਾ ਬੋਝ ਤਾਂ ਸਾਡੇ ਕਰਮਾਂ ਨਾਲ ਜੁੜਿਆ ਹੋਇਆ ਨਾ। ਸੋ ਆਪਾਂ ਦੂਜਿਆਂ ਦੀ ਪਰਖ ਨਹੀਂ ਕਰਨੀ, ਆਪਾਂ ਆਪਣੇ ਵੱਲੋਂ ਸਹੀ ਕਰਨੀ। ਜੀ ਤੁਹਾਡੇ ਅੱਗੇ ਬੇਨਤੀ ਹੈ ਮੇਰੇ ਹਸਬੈਂਡ ਵੱਲੋਂ, ਕਹਿੰਦੇ ਸਾਨੂੰ ਇੱਦਾਂ ਦੀ ਸ਼ਬਦ ਦਿਓ ਕਿ ਅਸੀਂ ਤੁਹਾਡੇ ਭਜਨ ਸਿਮਰਨ ਤੇ ਨਾਮ ਨਾਲ ਜੁੜੇ ਰਹੀਏ। ਮੇਰੇ ਸਹੁਰੇ ਪਰਿਵਾਰ ਤੇ ਮੇਰੇ ਪਤੀ ਤੇ ਮੇਰੇ ਬੱਚੀ ਤੇ ਦਇਆ ਭਰਿਆ ਹੱਥ ਰੱਖਣਾ। ਬਾਬਾ ਜੀ ਤੁਹਾਡਾ ਬਹੁਤ ਬਹੁਤ ਸ਼ੁਕਰ ਹੈ, ਬਿਨ ਮੰਗਿਆ ਤੁਸੀਂ ਬਹੁਤ ਕੁਝ ਦਿੱਤਾ ਬਾਬਾ ਜੀ ਮੈਨੂੰ, ਮੇਰੇ ਹਸਬੈਂਡ ਨੂੰ ਸੇਵਾ ਦੇ ਨਾਲ ਜੋੜ ਕੇ ਰੱਖਿਆ। ਬਾਬਾ ਜੀ ਕੋਈ ਬੇਨਤੀ ਆ ਕਿ ਹੁਣ ਅੰਦਰੋਂ ਸ਼ਬਦ ਦੇ ਨਾਲ ਜੋੜ ਦਿਓ। ਬਾਬਾ ਜੀ ਤੁਹਾਡੀ ਦਇਆ ਨਾਲ ਦੋਨੋਂ ਬੱਚੇ ਅਬਰੋਡ ਆ, ਬੇਟੀ ਦਾ ਬਹੁਤ ਵਿਸ਼ਵਾਸ ਆ ਤੁਹਾਡੇ ਉੱਪਰ। ਪਰ ਬਾਬਾ ਜੀ ਬੇਟਾ ਜਦੋਂ ਕਿਸੇ ਪ੍ਰੋਬਲਮ 'ਚ ਪੈਂਦਾ ਤਾਂ ਮੈਂ ਉਹਨੂੰ ਕਹਿੰਦੀ ਹਾਂ ਬਾਬਾ ਜੀ ਅੱਗੇ ਫਰਿਆਦ ਕਰਿਆ ਕਰ। ਬਾਬਾ ਜੀ ਉਹ ਕਹਿੰਦਾ ਮੇਰੀ ਬਾਬਾ ਜੀ ਨਹੀਂ ਸੁਣਦੇ, ਮੈਂ ਤਾਂ ਹੁਣ ਨਾਸਤਿਕ ਬਣ ਜਾਣਾ। ਬਾਬਾ ਜੀ ਉਹਦੇ ਉੱਪਰ ਦਇਆ ਕਰੋ। ਬੇਟਾ ਬਾਬਾ ਕਿਹਦੀ ਸੁਣੇ ਹੈ? ਹੁਣ ਹਰੇਕ ਦੀ ਮੰਗ ਅਲੱਗ-ਅਲੱਗ ਹੈ। ਜੇ ਸਾਰਿਆਂ ਦੀਆਂ ਮੰਗਾਂ ਪੂਰੀਆਂ ਹੋ ਗਈਆਂ ਤਾਂ ਇੱਥੇ ਤਾਂ ਤਬਾਹੀ ਮਚ ਜੂਗੀ। ਨਹੀਂ, ਸਾਰਿਆਂ ਦੀ ਸੁਣੀ ਜਾ ਸਕਦੀ ਹੈ। ਫਿਰ ਨਹੀਂ ਬਾਬਾ ਜੀ ਤੁਸੀਂ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ। ਬੇਟਾ ਫਿਰ ਆਪਾਂ ਜੋ ਦੇਖੋ, ਆਪਣਾ ਸਾਰਾ ਕੁਝ ਕਰਮਾਂ ਦੇ ਨਾਲ ਜੁੜਿਆ ਹੋਇਆ। ਹੁਣ ਜੋ ਕਰਮਾਂ ਦਾ ਅੱਗੇ ਹਿਸਾਬ ਕਿਤਾਬ ਦੇਣਾ ਹੈਗਾ, ਹੁਣ ਅਸੀਂ ਉਦੋਂ ਕਹੀਏ ਕਿ ਬਾਬਾ ਇਹਨੂੰ ਬਦਲ ਦੇਵੇ, ਉਹ ਤਾਂ ਜੈਸੀ ਕਰਨੀ ਵੈਸੀ ਭਰਨੀ ਬੇਟਾ। ਸੋ ਆਪਾਂ ਵਿਸ਼ਵਾਸ ਰੱਖਣਾ ਕਿ ਉਹ ਸਾਨੂੰ ਹਿੰਮਤ ਬਖਸ਼ੇ ਕਿ ਆਪਾਂ ਇਹਦੇ ਵਿੱਚੋਂ ਵੀ ਗੁਜ਼ਰ ਸਕੀਏ ਬੇਟਾ। ਬਾਬਾ ਜੀ ਦੋਨਾਂ ਬੱਚਿਆਂ ਨੂੰ ਆਸ਼ੀਰਵਾਦ ਦਿਓ ਕਿ ਹਮੇਸ਼ਾ ਸਹੀ ਡਿਸੀਜ਼ਨ ਲੈਣ, ਤੁਹਾਡੇ ਚਰਨਾਂ ਦੇ ਨਾਲ ਜੁੜੇ ਰਹਿਣ। ਬਾਬਾ ਜੀ ਜਿਹੜੀ ਸੇਵਾ ਤੁਸੀਂ ਮੈਨੂੰ ਬਖਸ਼ੀ ਹੈ, ਮੈਨੂੰ ਆਸ਼ੀਰਵਾਦ ਦਿਓ ਕਿ ਪਿਆਰ ਤੇ ਲਗਨ ਨਾਲ ਨਿਭਾ ਸਕਾਂ ਉਸ ਨੂੰ। ਬਸ ਬਾਬਾ ਜੀ 6 ਸਾਲ ਬੀਤ ਗਏ ਤੇ ਸੇਮ ਸਿਚੁਏਸ਼ਨ ਹੈ ਤੇ ਸੇਮ ਹੀ ਫੀਲ ਹੋ ਰਿਹਾ ਹੈ। The entire body is shivering. ਸਮਝ ਨਹੀਂ ਆ ਰਿਹਾ। ਤੇ ਬੇਟਾ ਜਲਦਬਾਜ਼ੀ, ਉਹੀ ਗੱਲ ਹੈ ਨਾ, ਜਲਦਬਾਜ਼ੀ ਨਾ ਕਰੋ ਬੇਟਾ। ਦੇਖੋ ਜਦੋਂ ਆਪਣੀ ਸੁਰਤ ਚੜ੍ਹਦੀ ਹੈ ਨਾ, ਤਾਂ ਉਹਨੂੰ ਕੋਈ ਬਲੋਕੇਜ ਹੋਵੇ ਤਾਂ ਫਿਰ ਜਿਸਮ ਰਿਐਕਟ ਕਰਦਾ ਹੈ, ਕਿਉਂਕਿ ਉਹਨੂੰ ਰਿਲੀਜ਼ ਚਾਹੀਦੀ ਹੈ। ਠੀਕ ਹੈ ਨਾ। ਹੁਣ ਤੁਸੀਂ ਪਾਣੀ ਦੀ ਪਾਈਪ ਜਿਹੜੀ ਗਾਰਡਨ ਹੋਸ ਹੈਗੀ ਹੈ, ਉਹਨੂੰ ਲੈ ਕੇ ਉਹਨੂੰ ਪਾਣੀ ਔਨ ਕਰ ਦਿਓ ਤਾਂ ਉਹਦਾ ਮੂੰਹ ਬੰਦ ਕਰ ਦਿਓ, ਤਾਂ ਦੂਜੇ ਪਾਸੇ ਇੱਕਦਮ ਔਨ ਕਰ ਦਿਓ ਤਾਂ ਐ ਸੱਪ ਵਰਗੋਂ ਹਿੱਲਣ ਲੱਗ ਪੈਂਦੀ। ਨਹੀਂ, ਜੇ ਤੁਸੀਂ ਅੱਗਿਓਂ ਹੱਥ ਚੁੱਕ ਦਿਓਗੇ ਫਿਰ ਨਹੀਂ ਹਿੱਲਦੇ। ਸੋ ਉਸੇ ਤਰ੍ਹਾਂ ਬੇਟਾ ਕਈ ਵਾਰੀ ਨਾ ਆਪਣਾ ਜਿਸਮ ਹਿੱਲਦਾ ਹੈ, ਕਿਉਂਕਿ ਇੱਕ ਬਲੋਕੇਜ ਬਣੀ ਵੀ ਹੈ, ਮੈਂਟਲ ਬਲੋਕੇਜ ਬਣੀ ਵੀ ਹੈ ਸਾਡੇ ਅੰਦਰ। ਹੁਣ ਜੇ ਆਪਾਂ ਡਰ ਕੇ ਉੱਠ ਜਾਵਾਂਗੇ ਉਸੇ ਤਰ੍ਹਾਂ ਰਹੂਗੀ। ਆਪਾਂ ਜੇ ਕਰੀ ਜਾਵਾਂਗੇ ਆਪਣੇ ਆਪ ਕਿਤੇ ਨਾ ਕਿਤੇ ਖੁੱਲ੍ਹ ਜੂਗੀ, ਆਪਾਂ ਨੂੰ ਆਰਾਮ ਆ ਜੂਗਾ। ਘਬਰਾਈ ਦਾ ਨਹੀਂ ਹੁੰਦਾ। ਹਾਂ ਬਾਬਾ ਜੀ, what points we should consider to opt for selfless seva, and we should announce the renunciation from the world? Renunciation ਨਹੀਂ, ਕਦੇ ਵੀ ਨਹੀਂ। Like if you How can you renounce? ਹੈ ਆਪਾਂ ਨੂੰ ਕਿਹੜੀ ਕਿਤਾਬ ਜਾਂ ਕਿਹੜੇ ਸਰਸੰਗ 'ਚ ਕਿਹਾ ਗਿਆ ਹੈ ਕਿ ਛੱਡ ਦਿਓ ਸਾਰਾ? from the outer world, like ਨਹੀਂ ਬੇਟਾ, ਨਹੀਂ ਛੱਡਿਆ ਹੀ ਨਹੀਂ ਜਾ ਸਕਦਾ ਬੇਟਾ। ਜੇ ਤੁਸੀਂ ਹੁਣ ਦੇਖੋ ਸਰਸੰਗ ਵਿੱਚ ਵੀ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਜਿਹੜੇ ਛੱਡ ਕੇ ਚਲੇ ਗਏ, ਜੰਗਲਾਂ ਪਹਾੜਾਂ 'ਚ ਚਲੇ ਗਏ, ਉਹਨਾਂ ਨੇ ਕੀ ਖੱਟਿਆ?
ਠੀਕ ਹੈ, ਮਨ ਤਾਂ ਨਹੀਂ ਛੱਡ ਸਕਦੇ। ਜਿੱਥੇ ਵੀ ਰਹੋਗੇ ਮਨ ਤਾਂ ਨਾਲ ਜਾਊਗਾ। ਉੱਥੇ ਜਾ ਕੇ ਦੂਜਿਆਂ ਤੋਂ ਮੰਗ ਕੇ ਰੋਟੀ ਖਾਣੀ ਪਈ, ਉਹਨਾਂ ਦੇ ਕਰਮ ਚੁੱਕਣੇ ਪਏ ਬੇਟਾ। ਔਰ ਛੱਡਿਆ ਕੀ, ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਗਈਆਂ। ਮਨ ਨੇ ਤਾਂ ਜਦੋਂ ਨਾਚ ਨਚਾਇਆ, ਕਿਸੇ ਨੂੰ ਕਾਮ ਨੇ, ਕਿਸੇ ਨੂੰ ਕ੍ਰੋਧ ਨੇ, ਕਿਸੇ ਨੂੰ ਅਹੰਕਾਰ ਨੇ ਮਾਰ ਕਰਾਇਆ। ਸੋ ਬੇਟਾ ਆਪਾਂ ਬੈਲੈਂਸ ਰੱਖਣਾ ਹੈ। ਨਾ ਸੁੱਖ ਵਿੱਚ ਗ੍ਰਹਿਸਤ ਦੇ, ਨਾ ਸੁੱਖ ਛੱਡ ਗਿਆ। ਸੁੱਖ ਹੈ ਵਿੱਚ ਵਿਚਾਰ ਦੇ, ਸੰਤਾਂ ਸ਼ਰਨ ਪਿਆ। ਠੀਕ ਹੈ ਨਾ, ਨਾ ਭੋਗੀ ਬਣ ਕੇ ਤਾਂ ਨਾ ਤਿਆਗੀ ਬਣ ਕੇ, ਦੋਨੋਂ ਐਕਸਟ੍ਰੀਮ ਹੈ। ਬੈਲੈਂਸ ਰੱਖਣਾ ਹੈ। ਬੈਲੈਂਸ ਰੱਖੋਗੇ ਬੇਟਾ, ਦੇਖੋ ਜਿੱਥੇ ਵੀ ਮਾਲਕ ਨੇ ਜਨਮ ਦਿੱਤਾ, ਜ਼ਿੰਮੇਵਾਰੀਆਂ ਹੈਗੀਆਂ ਨਾਲ ਜੁੜੀਆਂ ਹੋਈਆਂ। ਹੁਣ ਜਿੰਨਾ ਚਿਰ ਉਹ ਜ਼ਿੰਮੇਵਾਰੀਆਂ ਪੂਰੀਆਂ ਨਹੀਂ ਕਰਾਂਗੇ ਤਾਂ ਕਰਮ ਕਿਵੇਂ ਖਤਮ ਹੋਣਗੇ ਬੇਟਾ। ਭਾਵੇਂ ਪਰਿਵਾਰ ਦੀ ਜ਼ਿੰਮੇਵਾਰੀ ਹੈ, ਭਾਵੇਂ ਆਪਣੇ ਰੋਜ਼ੀ ਰੋਟੀ ਦੀ ਜ਼ਿੰਮੇਵਾਰੀ ਹੈ, ਜੋ ਵੀ ਹੈ ਉਹ ਤਾਂ ਪੂਰੀ ਕਰਨੀ ਹੈ। ਰਿਨਾਂਸੀਏਸ਼ਨ ਮੀਨਸ ਕਿ ਸਾਰਾ ਕੁਝ ਛੱਡ ਦਈਏ, ਉਹਦੇ ਨਾਲ ਫਿਰ ਜ਼ਿੰਮੇਵਾਰੀਆਂ ਨਹੀਂ ਪੂਰੀਆਂ ਹੋਣੀਆਂ ਬੇਟਾ। ਸੋ ਆਪਾਂ ਜੋਗ ਨਾ ਭਗਮੀ ਕੱਪੜੀ, ਜੋਗ ਨਾ ਮੈਲਾ ਵੇਸ, ਘਰ ਬੈਠੇ ਆ ਜੁਗਤ ਪਾਈਏ ਸਤਿਗੁਰ ਕਾ ਉਪਦੇਸ਼। ਕਿ ਜੇ ਆਪਾਂ ਸੋਚੀਏ ਕਿ ਜੀ ਭਗਵੇਂ ਕੱਪੜੇ ਪਾ ਕੇ ਤਾਂ ਅਸੀਂ ਜੰਗਲਾਂ ਪਹਾੜਾਂ 'ਚ ਚਲੇ ਜਾਵਾਂਗੇ, ਉਹਦੇ ਨਾਲ ਨਹੀਂ ਹੋਣ ਲੱਗਾ। ਇਹ ਘਰ ਬੈਠ ਕੇ ਜੁਗਤ ਪਾਈਏ। ਇਹ ਜਿਹੜੀ ਜੁਗਤੀ ਹੈ ਨਾ, ਇਹ ਪਰਿਵਾਰ ਵਿੱਚ ਰਹਿੰਦੇ ਹੋਏ, ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਆਪਾਂ ਪੂਰੀ ਕਰਨੀ ਹੈ। ਬਾਬਾ ਜੀ ਜਿੱਦਾਂ ਹੁਣ ਹਜੇ ਤੱਕ ਦੀ ਲਾਈਫ ਦੇ ਵਿੱਚ 29-30 ਇਅਰਸ ਹੋ ਗਏ, ਇਹਦੇ ਵਿੱਚ ਜਿੰਨੀਆਂ ਜ਼ਿੰਮੇਵਾਰੀਆਂ ਸਾਹਮਣੇ ਆਈਆਂ, ਤੁਹਾਡੀ ਦਇਆ ਮਿਹਰ ਦੇ ਨਾਲ ਆਪਾਂ ਉਹਨੂੰ ਕਰਦੇ ਚਲੇ ਜਾ ਰਹੇ। ਹੁਣ ਮਤਲਬ ਮੈਂ ਸਿਰਫ ਇੰਨਾ ਕੁ ਪੁੱਛਣਾ ਚਾਹੁੰਦਾ ਕਿ ਕਦੋਂ ਤੱਕ ਇਸੇ ਚੀਜ਼ 'ਚ ਆਖਰੀ ਸਵਾਸ ਤੱਕ ਕਿਹੜੀ ਜ਼ਿੰਮੇਵਾਰੀ ਜਿਹੜੀ ਬੇਟਾ ਪੂਰੀ ਹੋ ਜਾਂਦੀ ਹੈ, ਦੱਸੋ ਮੈਨੂੰ। ਜਿੰਨੇ ਵੀ ਗੁਰੂ ਸਾਹਿਬਾਨ ਆਏ ਹੈ ਆਪਣੇ, ਇੱਥੇ ਦੇਖ ਲਓ, ਮਹਾਰਾਜ ਜੀ ਸਾਰਿਆਂ ਨੇ, ਉਹਨਾਂ ਨੇ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ ਕਿ ਨਹੀਂ ਕੀਤੀਆਂ? ਆਖਰੀ ਸਵਾਸ ਤੱਕ ਜ਼ਿੰਮੇਵਾਰੀ ਪੂਰੀ ਕਰ ਰਹੇ ਸੀ ਬੇਟਾ। ਭਾਵੇਂ ਪਰਿਵਾਰ ਦੀ ਸੀ, ਭਾਵੇਂ ਦੂਜੀ ਸੀ, ਭਾਵੇਂ ਆਪਣੀ ਖੇਤੀਬਾੜੀ ਦੀ ਸੀ, ਸਾਰਾ ਕੁਝ ਸੀ, ਜ਼ਿੰਮੇਵਾਰੀਆਂ ਤਾਂ ਨਾਲ ਚੱਲਣਗੀਆਂ ਬੇਟਾ। ਇਹ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ। ਦੇਖੋ ਬੇਟਾ, ਇਨਸਾਨ ਨਾ ਇੱਕ ਆਈਡੀਅਲ ਸਿਚੁਏਸ਼ਨ ਲੱਭਦਾ। ਆਈਡੀਅਲ ਹੈ ਨਹੀਂ, ਆਈਡੀਅਲ ਇੱਕ ਲਕਸ਼ ਬਣ ਸਕਦਾ ਹੈ ਜਿਹਦੀ ਤਰਫ ਤੁਸੀਂ ਵਧਣਾ ਹੈ। ਨਾ ਆਈਡੀਅਲ ਪੇਰੈਂਟਸ ਹੈ, ਨਾ ਆਈਡੀਅਲ ਸਰਕਮਸਟਾਂਸਿਸ ਹੈ, ਨਾ ਆਈਡੀਅਲ ਬੱਚੇ ਹੈ, ਕੋਈ ਚੀਜ਼ ਆਈਡੀਅਲ ਨਹੀਂ। ਜਿੱਦਣ ਆਈਡੀਅਲ ਤੇ ਪਹੁੰਚ ਗਏ, ਜ਼ਿੰਦਗੀ ਖਤਮ ਹੋ ਗਈ। ਸੋ ਇਹ ਆਈਡੀਅਲ ਆਬਜੈਕਟਿਵ ਹੈ ਸਾਡਾ, ਠੀਕ ਹੈ ਨਾ। ਉਹਨੂੰ ਅੱਗੇ ਰੱਖ ਕੇ ਆਪਾਂ ਉਹਦੀ ਤਰਫ ਵਧਣ ਦੀ ਕੋਸ਼ਿਸ਼ ਕਰਨੀ। ਔਰ ਔਨ ਪ੍ਰੈਕਟੀਕਲ ਲੈਵਲ ਜੋ ਵੀ ਅਵਸਥਾ ਹੈਗੀ ਹੈ, ਜੋ ਵੀ ਸਾਡੀਆਂ ਕਮਜ਼ੋਰੀਆਂ, ਸਾਡੀਆਂ ਤਾਕਤਾਂ, ਉਹਨਾਂ ਨੂੰ ਲੈ ਕੇ ਆਪਾਂ ਨਿਭਾਉਣ ਦੀ ਕੋਸ਼ਿਸ਼ ਕਰਨੀ ਹੈ ਬੇਟਾ। ਮੈਨੂੰ ਦੱਸੋ ਕਿਹੜਾ ਹੈਗਾ ਜਿਹਨੇ ਜ਼ਿੰਮੇਵਾਰੀ ਛੱਡ ਕੇ ਪੂਰਾ ਹਾਸਲ ਕੀਤਾ ਬੇਟਾ? ਨਹੀਂ, ਜ਼ਿੰਮੇਵਾਰੀ ਛੱਡਣੀਆਂ ਨਹੀਂ ਬਾਬਾ ਜੀ, ਜਿੰਨੀਆਂ ਹੋ ਗਈਆਂ ਠੀਕ ਹੈ। ਤੇ ਬੇਟਾ ਬੈਲੈਂਸ ਦੇਖੋ, 24 ਘੰਟੇ ਹੈ ਨਾ ਦਿਨ ਵਿੱਚ। 24 ਘੰਟਿਆਂ ਦਾ ਮਤਲਬ ਹੈ ਕਿ ਆਪਣੇ ਕੰਮਕਾਜ ਨੂੰ ਵੀ ਧਿਆਨ ਦਿਓ, ਪਰਿਵਾਰ ਨੂੰ ਵੀ ਧਿਆਨ ਦਿਓ, ਔਰ ਭਜਨ ਸਿਮਰਨ ਨੂੰ ਵੀ ਧਿਆਨ ਦਿਓ। ਜਿੱਥੇ ਬੇਟਾ ਆਪਾਂ ਇੱਕ ਤਰਫਾ ਹੋ ਜਾਾਂਗੇ ਨਾ, ਹੁਣ ਦੇਖੋ ਕਈ ਜਾਣੇ ਆ ਸੋਚਦੇ ਆ ਕਿ ਚਲੋ ਮੈਂ ਜਵਾਨੀ 'ਚ ਨਾ ਇੰਨੇ ਪੈਸੇ ਕਮਾ ਲਾਂ, ਫਿਰ ਮੈਂ ਬਾਲ ਬੱਚਿਆਂ ਨੂੰ ਧਿਆਨ ਦਿਆਉਂਗਾ। ਉਹ ਪੈਸੇ ਵਿੱਚ ਇੰਨਾ ਲੱਗ ਜਾਂਦਾ ਹੈ, ਜਦੋਂ ਕਮਾ ਲੈਂਦਾ ਉਹਨਾਂ ਚਿਰ ਬੱਚੇ ਵੱਡੇ ਹੋ ਜਾਂਦੇ ਆ, ਫਿਰ ਉਹਨੂੰ ਬੱਚਿਆਂ ਨੂੰ ਲੱਭਦਾ ਹੈ, ਮਗਰ ਬੱਚਿਆਂ ਨੂੰ ਵਕਤ ਨਹੀਂ ਹੁੰਦਾ ਫਿਰ ਉਹਦੇ ਵਾਸਤੇ। ਜਿਹੜੀ ਚੀਜ਼ ਨੂੰ ਛੱਡੋਗੇ ਨਾ, ਅੱਗੇ ਜਾ ਕੇ ਉਹੀ ਖਿੱਚੂਗੀ ਵਾਪਸ। ਆਪਾਂ ਬੈਲੈਂਸ ਰੱਖ ਕੇ ਨਾ ਸਾਰਾ ਇਕੱਠਾ ਚੱਲਣਾ। ਪਰਿਵਾਰ ਦੀ ਵੀ ਜ਼ਿੰਮੇਵਾਰੀ ਉਠਾਣੀ ਹੈ, ਕੰਮਕਾਜ ਨੂੰ ਵੀ ਦੇਖਣਾ, ਆਪਣੀ ਕਮਾਈ ਕਰਨੀ ਹੈ, ਤਾਂ ਆਪਣੀ ਗੱਲ ਬਣੂਗੀ। ਆਪਾਂ ਨਹੀਂ ਕਿਸੇ ਤੇ ਬੋਝ ਬਣਨਾ। ਤਾਂ ਬੈਲੈਂਸ ਰੱਖੋ ਜ਼ਿੰਦਗੀ ਵਿੱਚ। ਬਾਬਾ ਜੀ ਜਿੱਦਾਂ ਆਪਣੇ ਤੋਂ ਕੋਈ ਵੱਡਾ ਸਾਡੇ ਤੋਂ ਕੋਈ ਨਾਰਾਜ਼ ਹੋ ਜਾਂਦਾ, ਤੇ ਚਾਹੇ ਭਾਵੇਂ ਸਾਡੀ ਗਲਤੀ ਨਹੀਂ ਹੈ, ਬਟ ਆਪਾਂ ਉਹਨਾਂ ਨੂੰ ਸੌਰੀ ਵੀ ਕਹਿੰਦੇ ਹਾਂ, ਫੀਲ ਵੀ ਕਰਦੇ ਆ ਵਿਦਆਊਟ ਐਨੀ ਫਾਲਟ। ਉਹ ਮੰਨਦੇ ਵੀ ਆ ਕਿ ਹਾਂ ਚਲੋ ਤੁਹਾਨੂੰ ਦੁੱਖ ਲੱਗਿਆ, ਉਹਦੇ ਕਰਕੇ ਆਪਾਂ ਸੌਰੀ। ਤੇ ਆਪਾਂ ਨੂੰ ਕਿਸ ਮਤਲਬ ਹੱਦ ਤੱਕ ਉਹਨਾਂ ਨੂੰ ਕਹਿਣਾ, ਮਤਲਬ ਸੌਰੀ ਮੰਗਣੀ ਚਾਹੀਦੀ ਹੈ ਜਾਂ ਉਹਨਾਂ ਨੂੰ ਮਨਾਉਣਾ ਚਾਹੀਦਾ? ਬੇਟਾ ਆਪਾਂ ਆਪਣੇ ਵੱਲੋਂ ਮੰਨੀਏ ਕਿ ਜੀ ਮੈਂ ਗਲਤੀ ਹੋ ਗਈ, ਮੈਂ ਮਾਫੀ ਚਾਹੁੰਦਾ ਹੈਗਾ। ਆਪਣੇ ਵੱਲੋਂ ਤੁਸੀਂ ਦੇਖੋ ਜੋ ਕਰ ਸਕਦੇ ਹੋ।
ਮਗਰ ਇਹ ਸੋਚਣਾ ਕਿ ਜੀ ਉਹ ਇੱਕਦਮ ਮੰਨ ਜਾਣਗੇ ਜਾਂ ਉਹ ਇੱਕਦਮ ਮਾਫ ਕਰਨਗੇ ਜਾਂ ਉਹ ਐਂ ਕਰਨਗੇ, ਉਹ ਤਾਂ ਉਹਨਾਂ ਦੇ ਵੱਸ ਦੀ ਗੱਲ ਹੈ ਨਾ, ਤੁਹਾਡੇ ਵੱਸ ਵਿੱਚ ਨਹੀਂ ਗੀ। ਸੋ ਇਸ ਕਰਕੇ ਆਪਾਂ ਇਹਨੂੰ ਲੰਬਾ ਵੀ ਨਹੀਂ ਖਿੱਚਣਾ। ਆਪਣੇ ਵੱਲੋਂ ਅਸੀਂ ਮਨ ਦੀ ਜਿਹੜੀ ਖੋਟ ਹੈ ਉਹ ਦੂਰ ਕਰਦੀ, ਠੀਕ ਹੈ ਨਾ। ਬਾਕੀ ਉਹਨਾਂ ਦੀ ਮੌਜ ਹੈ ਬੇਟਾ। ਰਸਮ ਬਾਬਾ ਜੀ ਜਦੋਂ ਅਸੀਂ ਕਦੀ ਮਾਲਿਕ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਮਾਲਿਕ ਮੈਂ ਤੁਹਾਡੀ ਕਠਪੁਤਲੀ ਹਾਂ, ਮੈਨੂੰ ਕੁਛ ਨਹੀਂ ਪਤਾ, ਕੋਈ ਚੰਗਾ ਕੋਈ ਮਾੜਾ ਕੁਛ ਨਹੀਂ ਪਤਾ, ਸਭ ਕੁਛ ਤੁਸੀਂ ਕਰਨ ਵਾਲੇ ਹੋ, ਪਰ ਫਿਰ ਵੀ ਸਾਡੇ ਕੋਲੋਂ ਕਦੀ ਇਹੋ ਜਿਹਾ ਕੰਮ ਹੋ ਜਾਂਦਾ ਜਿਹੜਾ ਨਹੀਂ ਕਰਨਾ ਚਾਹੀਦਾ ਹੈ, ਤੇ ਫਿਰ ਬਾਬਾ ਜੀ ਉਹਨੂੰ ਕੀ ਸਮਝੀਏ ਕਿ ਉਹ ਸਾਡੀ ਗਲਤੀ ਆ ਜਾਂ ਸਾਡੇ ਕੋਈ ਪਿਛਲੇ ਕਰਮ ਹੀ ਜਾਂ ਉਹ ਮਾਲਿਕ ਦਾ ਭਾਣਾ ਹੈ? ਬੇਟਾ ਦੇਖੋ, ਇਸ ਵਕਤ ਆਪਾਂ ਭਾਵੇਂ ਜੋ ਮਰਜ਼ੀ ਕਹਿ ਲਈਏ, ਮਗਰ ਹੈ ਤਾਂ ਆਪਾਂ ਮਨ ਦੇ ਅਧੀਨ। ਹਾਂਜੀ, ਠੀਕ ਹੈ ਨਾ। ਮਨ ਦੇ ਉੱਤੇ ਪ੍ਰਭਾਵ ਪਏ ਹੋਏ ਹੈ ਆਪਣੀ ਪੁਰਾਣੀ ਕਰਨੀ ਦੇ। ਸੋ ਜਿੰਨਾ ਮਰਜ਼ੀ ਆਪਾਂ ਸਹੀ ਗਲਤ ਦੇਖ ਲਈਏ, ਉਹ ਜਿਹੜੇ ਪ੍ਰਭਾਵ ਹੈ ਉਹ ਇੰਨੇ ਹਾਵੀ ਹੋ ਜਾਂਦੇ ਹੈ ਤਾਂ ਸਾਡੇ ਤੋਂ ਇਹੋ ਜਿਹਾ ਕੋਈ ਨਾ ਕੋਈ ਕੰਮ ਹੋ ਜਾਂਦਾ ਹੈ। ਸੋ ਆਪਾਂ ਆਹਿਸਤਾ ਆਹਿਸਤਾ ਬੇਟਾ ਉਹ ਪ੍ਰਭਾਵ ਹਟਾਣੇ ਹੈ। ਆਪਾਂ ਨੂੰ ਜਿਹੜਾ ਭਜਨ ਸਿਮਰਨ ਦਿੱਤਾ ਜਾਂਦਾ ਹੈ ਨਾ, ਉਹ ਇਸ ਕਰਕੇ ਦਿੱਤਾ ਜਾਂਦਾ ਹੈ ਕਿ ਜੋ ਵੀ ਨੈਗੇਟਿਵ ਪ੍ਰਭਾਵ ਹੈ ਉਹਨਾਂ ਨੂੰ ਆਪਾਂ ਡਾਇਲਿਊਟ ਕਰਕੇ ਖਤਮ ਕਰ ਦਈਏ। ਸੋ ਗਲਤੀਆਂ ਹੋਣਗੀਆਂ ਬੇਟਾ, ਆਪਾਂ ਸਾਰੇ ਹੀ ਗਲਤੀਆਂ ਦੇ ਪੁਤਲੇ ਹਾਂ। ਜੇ ਗਲਤੀ ਆਪਾਂ ਪਰਫੈਕਟ ਹੁੰਦੇ ਨਾ, ਫਿਰ ਇੱਥੇ ਨਹੀਂ ਹੋਣਾ ਸੀਗਾ। ਜੇ ਸ੍ਰਿਸ਼ਟੀ ਵਿੱਚ ਹੈਗੇ ਆ ਤਾਂ ਆਪਣੇ ਗਲਤੀਆਂ ਕਰਕੇ ਆ, ਕਰਮਾਂ ਕਰਕੇ ਆ ਨਾ। ਹੁਣ ਜੇ ਕਰਮ ਹੈਗੇ ਆ ਤਾਂ ਕਿਤੇ ਨਾ ਕਿਤੇ ਗਲਤੀ ਹੋ ਜੂਗੀ, ਮਗਰ ਗਲਤੀਆਂ ਤੋਂ ਜੇ ਸਿੱਖਾਂਗੇ ਉਹਦੀ ਬਖਸ਼ਿਸ਼ ਹੋਊਗੀ ਬੇਟਾ। ਮਾਲਿਕ ਨੇ ਜ਼ਿੰਦਗੀ ਦਿੱਤੀ ਹੈ ਸਿੱਖਣ ਵਾਸਤੇ। ਗਲਤੀ ਕਰਕੇ ਸਿੱਖੋਗੇ, ਸਹੀ ਰਸਤਾ ਅਪਣਾਓਗੇ, ਸੱਚ ਨੂੰ ਅਪਣਾਓਗੇ, ਉਹਦੀ ਬਖਸ਼ਿਸ਼ ਹੀ ਬਖਸ਼ਿਸ਼ ਹੈ। ਘਬਰਾਉਣ ਦੀ ਕੋਈ ਲੋੜ ਨਹੀਂ ਗੀ। ਮਗਰ ਪ੍ਰੋਬਲਮ ਉੱਥੇ ਆਉਂਦੀ ਹੈ ਕਿ ਬੇਟਾ ਇਨਸਾਨ ਸਿੱਖਦਾ ਨਹੀਂ। ਆਪਾਂ ਬਾਰ-ਬਾਰ ਉਹੀ ਮਾਫੀ ਮੰਗ ਕੇ ਉਹੀ ਗਲਤੀਆਂ, ਮਾਫੀ ਮੰਗ ਕੇ ਉਹੀ ਗਲਤੀ, ਫਿਰ ਬੋਝ ਸਾਨੂੰ ਚੁੱਕਣਾ ਪਊਗਾ। ਸੋ ਗਲਤੀ ਕਰਨ ਤੋਂ, ਕਦਮ ਚੁੱਕਣ ਤੋਂ ਨਾ ਘਬਰਾਓ, ਸਿੱਖੋ। ਜੇ ਆਪਾਂ ਸਿੱਖਾਂਗੇ ਕੋਈ ਡਰਨ ਦੀ ਗੱਲ ਨਹੀਂ। ਜਦੋਂ ਇਨਸਾਨ ਸਿੱਖਣਾ ਬੰਦ ਕਰ ਦਿੰਦਾ ਨਾ, ਉੱਥੇ ਫਿਰ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਠੀਕ ਬਾਬਾ ਜੀ, ਜਿੰਨੀਆਂ ਵੀ ਮੇਰੇ ਕੋਲ ਹੋਈਆਂ ਗਲਤੀਆਂ ਭੁੱਲਾਂ ਉਹਨਾਂ ਲਈ ਤੁਸੀਂ ਮੈਨੂੰ ਜ਼ਰੂਰ ਮਾਫ ਕਰ ਦੇਣਾ। ਬੇਟਾ ਐ ਨਹੀਂ ਮਾਫੀ ਹੁੰਦੀ। ਇਹ ਠੀਕ ਹੈਗਾ ਕਿ ਅਸੀਂ ਆਪਣੇ ਮਨ ਦੀ ਇੱਛਾ ਸਾਹਮਣੇ ਰੱਖ ਦਿੰਦੇ ਹਾਂ, ਬੇਨਤੀ ਅਰਦਾਸ ਕਰ ਦਿੰਦੇ ਹਾਂ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਠੀਕ ਹੈ ਨਾ। ਸਭ ਕਰਮਾਂ ਦਾ ਹਿਸਾਬ ਕਿਤਾਬ ਹੈ ਬੇਟਾ। ਮਗਰ ਜਿਵੇਂ ਮੈਂ ਬੇਨਤੀ ਕੀਤੀ, ਸਿੱਖੋ। ਥੋੜਾ ਜਿਹਾ ਵਿਚਾਰ ਕਰਕੇ ਨਾ, ਜੇ ਆਪਾਂ ਸਿੱਖ ਲਵਾਂਗੇ, ਉਹਦੀ ਬਖਸ਼ਿਸ਼ ਹੀ ਬਖਸ਼ਿਸ਼ ਹੈ। ਕਿਸੇ ਚੀਜ਼ ਤੋਂ ਡਰਨ ਦੀ ਲੋੜ ਨਹੀਂ ਗੀ। ਬਾਬਾ ਜੀ ਜਦੋਂ ਵੀ ਮਤਲਬ ਕਿ ਦੁਨੀਆ ਦੇ ਲੋਕਾਂ ਨੇ ਮੇਰਾ ਬਹੁਤ ਦਿਲ ਲਗਾਇਆ ਉਦੋਂ, ਪਰ ਉਸ ਤੋਂ ਬਾਅਦ ਬਾਬਾ ਜੀ ਤੁਸੀਂ ਇੰਨਾ ਪਿਆਰ ਕੀਤਾ ਮੈਨੂੰ ਕਿ ਮੈਨੂੰ ਇਸ ਤਰ੍ਹਾਂ ਹੀ ਹਮੇਸ਼ਾ ਪਿਆਰ ਕਰਦੇ ਰਹੋ। ਬੇਟਾ ਦੁਨੀਆ ਨਹੀਂ ਬਖਸ਼ ਸਕਦੀ। ਵੱਡੇ ਵੱਡੇ ਮਹਾਂਪੁਰਖ ਆਏ ਆ, ਦੁਨੀਆ ਨੇ ਤਾਂ ਉਹਨਾਂ ਨੂੰ ਨਹੀਂ ਬਖਸ਼ਿਆ ਬੇਟਾ। ਆਪਾਂ ਕੀ ਚੀਜ਼ ਹੈ, ਠੀਕ ਹੈ ਨਾ। ਇਹ ਤੁਸੀਂ ਸਮਝੋ ਕਿ ਮਾਲਿਕ ਦਾ ਤਰੀਕਾ ਹੈ ਸਾਨੂੰ ਮਜ਼ਬੂਤ ਕਰਨ ਦਾ ਬੇਟਾ। ਜਦੋਂ ਲੋਹੇ ਨੂੰ ਢਾਲਣਾ ਹੋਵੇ ਨਾ, ਕਦੇ ਅੱਗ 'ਚ ਪਾਉਂਦੇ ਆ, ਕਦੇ ਠੰਡੇ ਪਾਣੀ ਵਿੱਚ, ਅੱਗ ਵਿੱਚ, ਠੰਡੇ ਪਾਣੀ ਵਿੱਚ। ਇਹ ਜਿਹੜੇ ਦੁੱਖ ਤਕਲੀਫ ਹੈ ਨਾ, ਇਹਨਾਂ ਵਿੱਚੋਂ ਮਕਸਦ ਇਹੀ ਹੈ ਕਿ ਅਸੀਂ ਆਪਣੇ ਆਪ ਨੂੰ ਇੰਨਾ ਤਾਕਤਵਰ ਬਣਾਈਏ ਕਿ ਭਾਵੇਂ ਦੁਨੀਆ ਚੰਗੀ ਕਵੇ ਮਾੜੀ ਕਵੇ, ਸਾਡੇ ਮਨ ਤੇ ਅਸਰ ਨਹੀਂ ਹੋਣਾ ਚਾਹੀਏ। ਬਾਬਾ ਜੀ ਆਪਣੀ ਦਇਆ ਮੇਰੀ ਬਣਾਈ ਰੱਖਿਓ, ਤੇ ਮੇਰੇ ਪੇਕੇ ਪਰਿਵਾਰ ਤੇ ਸਹੁਰੇ ਪਰਿਵਾਰ ਸਾਰਿਆਂ ਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਿਓ। ਬਾਬਾ ਜੀ ਮੈਨੂੰ ਨਾ ਸਿਮਰਨ ਦੀ, ਸਤਸੰਗ ਦੀ ਸੇਵਾ ਤੇ ਜ਼ਰੂਰ ਬੁਲਾਉਂਦੇ ਰਹੇ। ਬੇਟਾ ਆਪਾਂ ਆਪਣੇ ਵੱਲੋਂ ਇਹੋ ਜਿਹਾ ਮਾਹੌਲ ਬਣਾਈਏ, ਮਾਲਿਕ ਜ਼ਰੂਰ ਬਖਸ਼ਿਸ਼ ਕਰਨਗੇ ਬੇਟਾ। ਬਾਬਾ ਜੀ ਮੈਂ ਸਿਮਰਨ ਤੇ ਜਦੋਂ ਵੀ ਬਹਿੰਦੀ ਹਾਂ, ਪਤਾ ਨਹੀਂ ਮੇਰਾ ਧਿਆਨ ਕਿੱਧਰ ਕਿੱਧਰ ਜਾਂਦਾ, ਮੈਂ ਸਿਮਰਨ ਨਹੀਂ ਕਰ ਪਾਉਂਦੀ। ਨਹੀਂ ਬੇਟਾ, ਇਸੇ ਕਰਕੇ ਤਾਂ ਸਿਮਰਨ ਦਿੱਤਾ ਗਿਆ ਕਿ ਧਿਆਨ ਨੂੰ ਇਕਾਗਰ ਕਰੀਏ ਬੇਟਾ। ਬਾਬਾ ਜੀ ਇਹਨਾਂ ਬੱਚਿਆਂ 'ਚ, ਇਹਨਾਂ ਮੋਹ 'ਚ ਮੈਨੂੰ ਕੱਢ ਤੋਂ, ਮੈਨੂੰ ਸਿਮਰਨ ਨਾ ਜੋ। ਨਹੀਂ ਬੇਟਾ, ਐ ਨਹੀਂ ਕਹੀਦਾ ਹੁੰਦਾ। ਇਹ ਜਿਹੜੀਆਂ ਚੀਜ਼ਾਂ ਨਾ ਕੋਈ ਕੱਢ ਨਹੀਂ ਸਕਦਾ। ਇਹ ਇੱਕ ਅਵਸਥਾ ਹੈ ਜਿਸ ਤੋਂ ਆਪਾਂ ਅੱਗੇ ਜਾਣਾ ਬੇਟਾ, ਠੀਕ ਹੈ ਨਾ। ਆਪਾਂ ਭਜਨ ਸਿਮਰਨ ਕਰਾਂਗੇ, ਸਾਡਾ ਦਾਇਰਾ ਖੁੱਲੂਗਾ, ਆਪਣੇ ਆਪ ਸਾਨੂੰ ਸਾਰਿਆਂ ਰਿਸ਼ਤਿਆਂ ਦੀ ਸਮਝ ਆਊਗੀ। ਇਸ ਵਕਤ ਆਪਾਂ ਦਾਇਰੇ ਹੀ ਬੜੇ ਛੋਟੇ ਬਣਾ ਕੇ ਰੱਖੇ ਹੈ, ਇਸ ਕਰਕੇ ਮੋਹ ਔਰ ਮਾਇਆ ਦੇ ਜਾਲ ਵਿੱਚ ਫਸ ਗਏ। ਇਹ ਦਾਇਰਾ ਖੁੱਲੂਗਾ ਜਦੋਂ ਭਜਨ ਸਿਮਰਨ ਕਰਾਂਗੇ ਬੇਟਾ। ਬਾਬਾ ਜੀ ਮੇਰਾ ਬੇਟਾ ਛੋਟਾ ਮੇਰੇ ਨਾਲ ਆਇਆ, ਤੇ ਉਹਨਾਂ ਮੈਂ ਜਦੋਂ ਕਹਿੰਦੀ ਹਾਂ ਪੜ੍ਹ ਲਾ ਪੜ੍ਹਦਾ ਨਹੀਂ, ਪਤਾ ਨਹੀਂ ਕੀ ਖੇਲਦਾ ਰਹਿੰਦਾ। ਕੋਈ
ਪਿਆਰ ਨਾਲ ਬਾਬਾ ਜੀ ਸਮਝੋ। ਉਹਦੇ ਤੇ ਦਇਆ ਕਰਨਾ, ਜਿੱਦਾਂ ਅੱਗੇ ਤੁਹਾਡੇ ਦੀ ਸੇਵਾ ਤੇ ਆਉਂਦਾ ਸੀ ਐਦਾਂ ਹੀ ਆਏ ਮੇਰੇ ਨਾਲ। ਤੇ ਬਾਬਾ ਜੀ ਨਾ 2 ਬਜ਼ੁਰਗ ਆ, ਇੱਕ ਮੇਰੀ ਸੱਸ ਹੈ, ਮਤਲਬ ਕਾਫੀ ਉਮਰ ਦੀ ਹੈ, ਉਹ ਮੈਨੂੰ ਇੰਨੀ ਕੁ ਬਖਸ਼ ਕਰੋ ਮੈਂ ਉਹਦੀ ਰੱਜ ਕੇ ਸੇਵਾ ਕਰਾਂ। ਨਹੀਂ ਬੇਟਾ, ਮਾਂ-ਬਾਪ ਦੀ ਸੇਵਾ ਬੇਟਾ ਪਹਿਲਾਂ ਤਾਂ ਸੱਸ ਸਹੁਰੇ ਨੂੰ ਵੀ ਮਾਂ-ਬਾਪ ਸਮਝਣਾ ਚਾਹੀਦਾ ਹਾਂਜੀ, ਬੇਟਾ, ਉਹ ਮੇਰੀ ਮਾਂ। ਔਰ ਆਪਣੇ ਵਾਸਤੇ ਬੇਟਾ ਮਾਂ-ਬਾਪ ਹੀ ਸਭ ਕੁਝ ਹੈ। ਬਿਲਕੁਲ ਠੀਕ ਹੈ ਨਾ? ਸੋ ਆਪਾਂ ਕਦੇ ਗਿਣਤੀ ਨਹੀਂ ਕਰਨੀ, ਜਿੰਨਾ ਹੋ ਸਕਦਾ ਜ਼ਰੂਰ ਕਰਨਾ ਚਾਹੀਦਾ। ਹਾਂ। ਤੇ ਬਾਬਾ ਬਜ਼ੁਰਗ ਨੇ ਤੇ ਉਹ ਕਹਿੰਦੇ ਸੀ ਸਾਡੀ ਬਾਬਾ ਜੀ ਨੂੰ ਨਾ ਰਾਸੋ ਮਿਲਣੀ। ਠੀਕ ਹੈ ਬਾਬਾ ਜੀ। ਬਾਬਾ ਜੀ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਇੰਨਾ ਪਿਆਰ ਤੇ ਖੁਸ਼ੀ ਦੇਣ ਦੇ ਲਈ। ਬਾਬਾ ਜੀ ਜੇ ਇਸ ਸੰਸਾਰ ਦੇ ਵਿੱਚ ਹਰੇਕ ਨੂੰ, ਹਰੇਕ ਜੀਵ ਦੇ ਵਿੱਚ ਮੇਰਾ ਗੁਰੂ ਵਸਦਾ ਹੈ, ਅੱਜ ਹਰੇਕ ਨੂੰ ਪਿਆਰ ਕੀਤਾ ਜਾਵੇ, ਹਰੇਕ ਨਾਲ, ਹਰ ਇੱਕ ਪਰਸਨ ਦੇ ਨਾਲ, ਤੇ ਉਹ ਵੀ ਇੱਕ ਬੰਦਗੀ ਦਾ ਪਾਰਟ ਹੀ ਹੈ। ਬੇਟਾ ਪਹਿਲੀ ਗੱਲ ਤਾਂ ਨਾ ਤੁਸੀਂ ਕਿਹਾ ਤਾਲੀ ਇੱਕ ਹੱਥ ਦੇ ਨਾਲ ਨਹੀਂ ਵੱਜਦੀ, 2 ਹੱਥ ਚਾਹੀਦੇ ਹੁੰਦੇ ਆ ਬੇਟਾ। ਪਿਆਰ ਦਾ ਰਿਸ਼ਤਾ ਵੀ ਨਾ, ਤੁਸੀਂ ਵੀ ਇੰਨਾ ਪਿਆਰ ਕਰਦੇ ਹੋ, ਦੋਨੋਂ ਤਰਫਾ ਹੀ ਹੈ ਨਾ। ਸੋ ਇੱਕ ਤਰਫ ਤਾਂ ਜ਼ਿਆਦਾ ਦੇਰ ਨਹੀਂ ਚੱਲ ਸਕਦਾ ਬੇਟਾ। ਜਦੋਂ ਆਪਾਂ ਉਹੋ ਜਿਹੀ ਅਵਸਥਾ ਵਿੱਚ ਪਹੁੰਚਾਂਗੇ ਜਿੱਥੇ ਸਾਨੂੰ ਸਾਰਿਆਂ ਵਿੱਚ ਮਾਲਕ ਦਿਖਾਈ ਦੇਊਗਾ, ਠੀਕ ਹੈ ਨਾ? ਇਸ ਵਕਤ ਸਾਡੀ ਉਹ ਅਵਸਥਾ ਨਹੀਂ ਗੀ। ਆਪਾਂ ਉਸ ਅਵਸਥਾ ਤੱਕ ਪਹੁੰਚਣਾ ਹੈ ਜਿੱਥੇ ਹਰੇਕ ਵਿੱਚ ਸਾਨੂੰ ਮਾਲਕ ਦਿਖਾਈ ਦੇ, ਆਪਣੇ ਆਪ ਸਾਡੇ ਅੰਦਰ ਉਹ ਪਿਆਰ ਜਾਗਰਤ ਹੋ ਜਾਊਗਾ ਬੇਟਾ। ਬਾਬਾ ਜੀ ਮੇਰਾ ਸੈਕੰਡ ਕੁਐਸਚਨ ਇਹ ਆ, ਜੇ ਕੋਈ ਤੁਹਾਨੂੰ ਪਿਆਰ ਕਰਦਾ ਆ ਤੇ ਵਿਸ਼ਵਾਸ ਵੀ ਹੈ ਤੁਹਾਡੇ ਤੇ, ਪਰ ਇਸ ਜਨਮ ਦੇ ਵਿੱਚ ਉਸ ਨੂੰ ਨਾਮ ਦੀ ਬਖਸ਼ਿਸ਼ ਨਹੀਂ ਹੁੰਦੀ, ਤੇ ਐਂਡ ਦੇ ਸਮੇਂ ਉਸ ਨੂੰ ਗੁਰੂ ਦੀ ਪਹਿਚਾਨ ਹੋਏਗੀ? ਬੇਟਾ ਰਿਸ਼ਤਾ ਜੋੜਨ ਦੇ ਨਾਲ ਪਹਿਚਾਨ ਹੁੰਦੀ ਹੈ, ਜੇ ਰਿਸ਼ਤਾ ਹੀ ਨਹੀਂ ਜੁੜਿਆ ਤਾਂ ਪਹਿਚਾਨ ਕਿਵੇਂ ਹੋਊਗੀ? ਮੈਂ ਹਰ ਵਕਤ ਬੇਨਤੀ ਕਰਦਾ ਕਿ ਦੇਖੋ ਮਾਲਕ ਤਾਂ ਸਾਰਿਆਂ ਨੂੰ ਲੈਣ ਵਾਸਤੇ ਆਊਗਾ। ਇਹ ਗਲਤਫਹਿਮੀ 'ਚ ਨਾ ਰਹੋ ਕਿ ਮਾਲਕ ਚੰਦ ਲੋਕਾਂ ਨੂੰ ਆਊਗਾ ਤਾਂ ਦੂਜਿਆਂ ਨੂੰ ਨਹੀਂ ਆਊਗਾ। ਆਪਾਂ ਤਾਂ ਸਾਰੇ ਹੀ ਮਾਲਕ ਦੇ ਬੱਚੇ ਹਾਂ ਬੇਟਾ। ਮਗਰ ਜਿਹਨੇ ਰਿਸ਼ਤਾ ਹੀ ਨਹੀਂ ਜੋੜਿਆ, ਜਿਹਨੇ ਪਹਿਚਾਨ ਹੀ ਨਹੀਂ ਬਣਾਈ, ਤਾਂ ਫਿਰ ਕੀ ਹੋਊਗਾ ਸਾਡਾ ਬੇਟਾ? ਇਹੀ ਤਾਂ ਮੌਕਾ ਹੈਗਾ ਬੇਟਾ। ਬਾਬਾ ਜੀ ਜਿਸ ਤਰ੍ਹਾਂ ਹੁਣ ਤੁਸੀਂ ਖੁਸ਼ੀ ਤੇ ਪਿਆਰ ਦਿੱਤਾ ਹੈ, ਜਿਸ ਤਰ੍ਹਾਂ ਮੈਨੂੰ ਮਾਲਕ ਦੀ ਦਇਆ ਨਾਲ ਤੁਸੀਂ ਅਹਿਸਾਸ ਵੀ ਕਰਾਇਆ ਕਿ ਆਫਟਰ ਮੈਰਿਜ ਵੀ ਮੈਨੂੰ ਇਹ ਖੁਸ਼ੀ ਤੇ ਅਹਿਸਾਸ ਰਹੇਗਾ। ਬੇਟਾ ਖੁਸ਼ੀ ਦਾ ਅਹਿਸਾਸ ਜ਼ਿਆਦਾ ਉਦੋਂ ਹੁੰਦਾ ਹੈ ਜਦੋਂ ਕੋਈ ਤੁਸੀਂ ਦੁੱਖ ਤਕਲੀਫ ਦੇਖੀ ਹੋਵੇ, ਠੀਕ ਹੈ ਨਾ? ਜਦੋਂ ਸ਼ਾਦੀ ਕਰਾਏਗਾ, ਇਹਨਾਂ ਸਾਰੀਆਂ ਉਤਾਰ ਚੜਾਵ ਤੋਂ ਗੁਜ਼ਰੇਗਾ, ਆਪਣੇ ਆਪ ਫਿਰ ਖੁਸ਼ੀ ਦਾ ਅਹਿਸਾਸ ਜ਼ਿਆਦਾ ਹੋਊਗਾ ਬੇਟਾ। ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਕਰਨਾ, ਤੇ ਮੇਰੇ ਇੱਕ ਵੱਡੇ ਬ੍ਰਦਰ ਹੈਗੇ, ਉਹ ਕਹਿ ਰਹੇ ਸੀਗੇ ਮੈਨੂੰ ਪਿਆਰ ਤੇ ਸਿਮਰਨ ਕਰਨ ਦਾ ਬਲ ਬਖਸ਼ਣਾ ਹੈ। ਰਸਮ ਬਾਬਾ ਜੀ, ਬਾਬਾ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਹਰੇਕ ਥਾਂ ਤੇ ਮੇਰਾ ਸਾਥ ਦਿੱਤਾ। ਬੇਟਾ ਮੇਰਾ ਕਾਹਦਾ ਸ਼ੁਕਰੀਆ ਕਰਦੇ ਹੋ? ਤੁਸੀਂ ਮੇਰਾ ਸਾਥ ਦਿੰਦੇ ਹੋ, ਮੈਂ ਤੁਹਾਡਾ ਦਿੰਦਾ ਹੈਗਾ ਬੇਟਾ। ਇਹ ਤਾਂ ਆਪਸ ਵਿੱਚ ਹੈ ਨਾ। ਹਾਂ, ਆਪਾਂ ਸਾਰੇ ਹੀ ਬੇਟਾ ਇਕੱਠੇ ਆ, ਇੱਕ ਪਰਿਵਾਰ ਹੈ। ਹੁਣ ਪਰਿਵਾਰ 'ਚ ਇੱਕ ਦੂਜੇ ਦਾ ਸਾਥ ਨਹੀਂ ਦੇਵਾਂਗੇ ਤਾਂ ਹੋਰ ਕੌਣ ਦੇਊਗਾ ਬੇਟਾ? ਬਾਬਾ ਜੀ ਮੈਂ ਤੁਹਾਡੇ ਨਾਲ ਬਹੁਤ ਝਗੜਦਾ। ਉਹ ਤਾਂ ਚੰਗੀ ਗੱਲ ਹੈ ਬੇਟਾ, ਪਰ ਤੁਸੀਂ ਫੇਰ ਵੀ ਮੇਰੀ ਹਰੇਕ ਗੱਲ ਮੰਨਦੇ। ਉਹ ਬੇਟਾ ਝਗੜੇ ਨਾਲ ਹੀ ਪਿਆਰ ਵੱਧਦਾ ਹੁੰਦਾ ਹੈਗਾ। ਜਿਹਦੇ ਝਗੜਦਾ ਵੀ ਆਦਮੀ ਆਪਣੇ ਨਾਲ ਹੈ, ਬੇਗਾਨੇ ਨਾਲ ਥੋੜੀ ਝਗੜੂਗਾ। ਹੁਣ ਜਿਹੜਾ ਰਸਤੇ ਤੇ ਚੱਲਦਾ ਉਸ ਨਾਲ ਝਗੜੋਗੇ, ਉਹ ਆ ਕੇ ਟੁੱਟ ਕੇ ਪੈ ਜਾਊਗਾ। ਜਿੱਥੇ ਆਪਣਾ ਦੇਖੋ, ਤੁਸੀਂ ਦੇਖੋਗੇ ਬੱਚੇ ਜ਼ਿਆਦਾਤਰ ਮਾਂ ਨਾਲ ਲੜਦੇ ਹੈ, ਕਿਉਂਕਿ ਉਹਨਾਂ ਨੂੰ ਪਤਾ ਮਾਂ ਨੇ ਜਵਾਬ ਨਹੀਂ ਦੇਣਾ, ਕਿਉਂਕਿ ਹੈ ਹੀ ਉਹਦਾ ਪਿਆਰ ਦਾ ਰਿਸ਼ਤਾ। ਸੋ ਇਸ ਕਰਕੇ ਬੇਟਾ ਠੀਕ ਹੈ, ਆਪਾਂ ਘਰ ਦੀ ਗੱਲ ਘਰ 'ਚ ਹੀ ਰੱਖੀਏ, ਜਿੰਨਾ ਮਰਜ਼ੀ ਝਗੜ ਲਓ। ਬਾਬਾ ਜੀ ਜਦੋਂ ਤੁਸੀਂ ਦਰਸ਼ਨ ਦੇਣ ਆਉਂਦੇ ਸੀ ਪਹਿਲਾਂ ਨਾ, ਤਾਂ ਮਤਲਬ ਕਿ ਅਹਿਸਾਸ ਹੁੰਦਾ ਸੀ ਕਿ ਹਾਂ ਤੁਸੀਂ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖ ਕੇ ਗਏ, ਪਰ ਹੁਣ ਨਹੀਂ ਹੁੰਦਾ। ਐਂ ਕਿਉਂ ਹੁੰਦਾ ਜੀ? ਮੇਰੀਆਂ ਅੱਖਾਂ ਤਾਂ ਸਿੱਧੀਆਂ, ਤੂੰ ਅੱਖਾਂ ਸਿੱਧੀਆਂ ਰੱਖਿਆ ਕਰ। ਬਸ ਕੁਛ ਨਹੀਂ ਬਾਬਾ ਜੀ, ਇਸੇ ਤਰ੍ਹਾਂ ਸੇਵਾ ਤੇ ਬੁਲਾਈ ਰੱਖਣਾ। ਬਾਬਾ ਮਾਂ ਦੀ ਕੋਖ ਵਿੱਚ ਸੀ ਜਦੋਂ ਮੰਮਾ ਸੇਵਾ ਤੇ ਆਉਂਦੇ ਹੁੰਦੇ ਸੀ, ਉਦੋਂ ਮੰਮਾ ਨੂੰ ਕਹਿੰਦੇ ਹੁੰਦੇ ਸੀ ਕਿ ਪੰਜਾਬਣ ਤੂੰ ਬੈਠ ਜਾ,
ਤੇਰੇ ਲੜਕੇ ਦੀ ਸੇਵਾ ਅਸੀਂ ਆਪਣੇ ਹਿੱਸੇ ਦੀ ਵੀ ਸੇਵਾ ਉਹ ਤੋਂ ਕਰਾਵਾਂਗੇ। ਉਹਨਾਂ ਦੇ ਬੋਲ ਮੇਰੇ ਮਸਤਕ ਤੇ ਲਿਖ ਹੋਏ ਆ। ਗੁਰ ਤੇ ਮੈਲ ਪ੍ਰਾਪਤ ਜਿਸ ਲਿਖਿਆ ਹੋਵੇ ਮਤ। ਧੰਨਵਾਦ ਬਾਬਾ ਜੀ, ਮੇਰੀ ਕੋਈ ਔਕਾਤ ਨਹੀਂ, ਮੈਨੂੰ ਸੇਵਾ ਤੋਂ ਹੀ ਮਿਲਿਆ ਜੋ ਕੁਛ ਮਿਲਿਆ। ਆਪਣੇ ਆਪ ਲਈ ਮੈਂ ਨਥਿੰਗ ਆ, ਜ਼ੀਰੋ ਆ। ਜਦੋਂ ਮੈਂ ਸੇਵਾ ਤੇ ਆਉਂਦਾ ਮੈਨੂੰ ਲੱਗਦਾ ਕਿ ਮੈਂ ਹੀ ਆ ਜੋ ਹੈਗਾ। ਬੇਟਾ ਨੂੰ ਆਪਾਂ ਸਾਰਿਆਂ ਨੂੰ ਹੀ ਸੇਵਾ ਤੋਂ ਮਿਲਿਆ ਬੇਟਾ, ਔਕਾਤ ਕਿਸੇ ਦੀ ਵੀ ਨਹੀਂ, ਮੇਰੀ ਕਾਹਦੀ ਔਕਾਤ ਹੈ ਬੇਟਾ, ਠੀਕ ਹੈ ਨਾ। ਜੋ ਵੀ ਹੈਗਾ ਬੇਟਾ, ਸਭ ਤੋਂ ਵੱਡੀ ਸੇਵਾ ਆਪਣੀ ਭਜਨ ਬੰਦਗੀ ਹੈ, ਔਰ ਜੋ ਵੀ ਮਿਲਣਾ ਹੈ ਉਸ ਭਜਨ ਸਿਮਰਨ ਦੇ ਜ਼ਰੀਏ ਮਿਲਣਾ ਹੈ ਬੇਟਾ। ਉਹ ਭਜਨ ਸਿਮਰਨ ਨਿਭਾਉਣ ਵਾਸਤੇ ਸਾਨੂੰ ਬਾਹਰਲੀ ਸੇਵਾ ਦੀ ਲੋੜ ਪੈਂਦੀ ਹੈ ਕਿ ਮਾਹੌਲ ਬਣੇ। ਸੋ ਜੋ ਵੀ ਲੈਣਾ ਬੇਟਾ ਸੇਵਾ ਦੇ ਜ਼ਰੀਏ ਹੀ ਮਿਲਣਾ ਹੈ, ਇਹੀ ਆਪਣਾ ਨਗਦ ਸੌਦਾ ਹੈ। ਸੋ ਆਪਾਂ ਕਦਰ ਕਰਾਂਗੇ ਉਨੀ ਖੁਸ਼ੀ ਦੇ ਨਾਲ ਦਿਆਊਗਾ ਬੇਟਾ। ਮੈਨੂੰ ਬਹੁਤ ਖੁਸ਼ੀ ਹੁੰਦੀ ਬਾਬਾ ਜੀ, ਪਰ ਮੇਰੇ 'ਚ ਸਬਰ ਨਹੀਂ ਰਹਿੰਦਾ। ਸਬਰ, ਸੰਤੋਖ ਤੇ ਅਹੰਕਾਰ ਵੀ ਆਉਂਦਾ ਕਈ ਵੇਲੇ। ਬੇਟਾ ਜਲਦਬਾਜ਼ੀ ਨਾ ਕਰੋ। ਇਹ ਸਾਰੀਆਂ ਚੀਜ਼ਾਂ ਨਾ ਜਦੋਂ ਭਜਨ ਸਿਮਰਨ ਕਰਾਂਗੇ, ਬਾਹਰ ਸੇਵਾ ਕਰਾਂਗੇ, ਆਪਣੇ ਆਪ ਸਾਡੇ ਅੰਦਰੋਂ ਇਹ ਕੋਈ ਸਾਨੂੰ ਸਿਖਾ ਨਹੀਂ ਸਕਦਾ, ਸਾਨੂੰ ਕੋਈ ਦੇ ਨਹੀਂ ਸਕਦਾ ਜੀ। ਜਿਵੇਂ ਜਿਵੇਂ ਦਾਇਰਾ ਖੁੱਲੂਗਾ ਨਾ ਉਹਦੇ ਨਾਲ ਸਬਰ ਆਊਗਾ। ਇਸ ਵਕਤ ਬਚਪਨੇ ਵਿੱਚ ਸਾਰਿਆਂ 'ਚ ਜਲਦਬਾਜ਼ੀ ਹੁੰਦੀ ਹੈ, ਮਗਰ ਜਿਵੇਂ ਜਿਵੇਂ ਆਦਮੀ ਅੱਗੇ ਵੱਧਦਾ ਹੈ, ਜ਼ਿੰਦਗੀ ਦੀ ਸੜਕ ਤੇ ਚੱਲਦਾ ਹੈਗਾ, ਉਹਨੂੰ ਅਨੁਭਵ ਹੁੰਦਾ ਹੈ, ਐਕਸਪੀਰੀਅੰਸ ਹੁੰਦਾ ਹੈ, ਤਾਂ ਉਹਨੂੰ ਇਹ ਚੀਜ਼ਾਂ ਦਾ ਅਹਿਸਾਸ ਹੁੰਦਾ ਹੈਗਾ ਜੀ। ਸੋ ਆਪਾਂ ਭਜਨ ਸਿਮਰਨ ਕਰੀਏ, ਭਾਣੇ 'ਚ ਰਹੀਏ, ਆਪਣੇ ਆਪ ਬਖਸ਼ਿਸ਼ ਕਰੂਗਾ ਬੇਟਾ ਜੀ। ਬਾਬਾ ਜੀ ਜਦੋਂ ਮੈਂ ਭਜਨ ਸਿਮਰਨ ਮਿਲਿਆ ਸੀ 2018 ਵਿੱਚ, ਜਦੋਂ ਮੈਂ ਬੈਠਦਾ ਮੈਨੂੰ ਸਮਟਾਈਮਸ ਪੂਰਾ ਹੋ ਜਾਂਦਾ, ਜਦੋਂ ਨਹੀਂ ਪੂਰਾ ਹੁੰਦਾ ਬੜੀ ਡਿਸਅਪੋਇੰਟਮੈਂਟ ਹੁੰਦੀ ਆਪ ਦੇ ਨਾਲ ਕਿ ਤੁਸੀਂ ਮਤਲਬ ਆਪਣੇ ਆਪ ਨਾਲ ਕਿ ਮੈਂ ਬੈਠਾ ਨਹੀਂ, ਤੇ ਉਸ ਡਿਸਅਪੋਇੰਟਮੈਂਟ ਵਿੱਚ ਮੈਂ ਪੂਰਾ ਦਿਨ ਲੰਘਾ ਆਉਂਦਾ। ਮੇਰੇ ਬੇਟਾ ਆਪਾਂ ਸੋਚੀ ਜਾਂਦੇ ਹਾਂ, ਸੋਚ ਦੇ ਨਾਲ ਕੋਈ ਗੱਲ ਤਾਂ ਨਹੀਂ ਨਾ ਬਣਦੀ ਜੀ। ਬਜਾਏ ਇਹਦੇ ਕਿ ਆਪਾਂ ਐਵੇਂ ਸੋਚੀ ਜਾਈਏ, ਤੁਸੀਂ 5 ਮਿੰਟ ਹੋਰ ਬਹਿ ਜਾਓ, 10 ਮਿੰਟ ਹੋਰ ਬਹਿ ਜਾਓ, ਹਾਂ ਆਪਾਂ ਸੋਚ ਵਿੱਚ ਹੀ ਉਹ ਗਿਲਟੀ ਫੀਲਿੰਗ ਵਿੱਚ ਗੁਜ਼ਾਰ ਦਿੰਦੇ ਆ ਜੀ, ਤਾਂ ਉਹ ਟਾਈਮ ਆਪਣਾ ਬਰਬਾਦ ਹੋ ਗਿਆ ਜੀ। ਸੋ ਇੰਨਾ ਨਾ ਸੋਚਿਆ ਕਰੋ, ਉਹ ਸੋਚ ਇੰਨੀ ਰੱਖੋ ਕਿ ਮੈਂ ਕਿਵੇਂ ਕਰ ਸਕਦਾ ਔਰ ਕਰੋ। ਤੇ ਬਾਬਾ ਜੀ ਮੇਰੇ ਨਾ ਬੇਬੇ ਬਾਪੂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ। ਤੇ ਬਾਬਾ ਜੀ ਆ 18 ਦਿਨ ਨਾ ਮੇਰੀ ਜ਼ਿੰਦਗੀ ਦੇ ਮੇਰੇ ਲਈ ਬਹੁਤ ਬਹੁਤ ਵਧੀਆ, ਮੈਨੂੰ ਨਜ਼ਾਰਾ ਆ ਗਿਆ ਬਾਬਾ ਜੀ। ਮਾਫੀ ਚਾਹੁੰਦਾ ਮੈਂ ਲਫ਼ਜ਼ ਬੋਲਣ ਲੱਗਾ, ਪਰ ਬਾਬਾ ਜੀ ਮਤਲਬ ਸਵਾਦ ਆ ਗਿਆ ਜ਼ਿੰਦਗੀ ਜੀਉਣ ਦਾ ਇਹ 18 ਦਿਨਾਂ 'ਚ। ਧੰਨਵਾਦ ਬਾਬਾ ਜੀ। ਰਾਸੋ ਬਾਬਾ ਜੀ, ਬਾਬਾ ਜੀ ਆਈ ਥਿੰਕ ਇਹ ਲਾਸਟ ਮੌਕਾ ਹੋਣਾ ਮੇਰੇ ਲਈ, ਮੇਰੀ ਜ਼ਿੰਦਗੀ ਦਾ ਸਭ ਤੋਂ ਸਪੈਸ਼ਲ ਦਿਨ ਅੱਜ। ਨਹੀਂ ਲਾਸਟ ਕਿਉਂ ਕਹੀ ਜਾਂਦਾ? ਕਿਉਂਕਿ ਔਕਾਤ ਨਹੀਂ ਹੈਗੀ ਦੁਬਾਰਾ। ਉਹੀ ਔਕਾਤ ਤੇ ਪਤਾ ਨਹੀਂ ਤੁਸੀਂ ਕਿਉਂ ਪਹੁੰਚ ਜਾਂਦੇ ਹੋ, ਉਹ ਆਪਣੀ ਤਾਂ ਮਾਲਕ ਦੇ ਅੱਗੇ ਕਿਸੇ ਦੀ ਕੋਈ ਔਕਾਤ ਨਹੀਂ ਗੀ। ਕਿਉਂਕਿ ਸੌਰੀ, ਔਰ ਜਿਹੜੀ ਔਕਾਤ ਹੈਗੀ ਹੈ ਤੁਹਾਡੀ ਵੀ ਓਨੀ ਹੈ, ਮੇਰੀ ਵੀ ਓਨੀ ਹੈ। ਦੇਖੋ ਜਿੱਥੇ ਤੱਕ ਬਾਹਰਲੀ ਦੌਲਤ ਦਾ ਤਾਲੁਕ ਹੈ ਨਾ, ਉਹ ਕਰਮਾ ਕਰਕੇ ਹੈ। ਜਿੱਥੇ ਤੱਕ ਰੂਹਾਨੀਅਤ ਦੀ ਦੌਲਤ ਦਾ ਤਾਲੁਕ ਹੈ, ਉਹ ਮਾਲਕ ਨੇ ਸਾਰਿਆਂ ਨੂੰ ਇੱਕੋ ਜਿਹੀ ਦਿੱਤੀ ਹੈ। ਫਰਕ ਸਿਰਫ ਪਹਿਚਾਨ ਦਾ। ਭੀਖਾ ਭੂਖਾ ਕੋ ਨਹੀਂ, ਸਭ ਕੀ ਗਠੜੀ ਲਾਲ, ਗਿਰਹਿ ਖੋਲ ਨਹੀਂ ਜਾਣਤੇ ਤਾਤੇ ਵਹਿ ਕੰਗਾਲ। ਸੋ ਮਾਲਿਕ ਨੇ ਕਿਸੇ ਵਿੱਚ ਜ਼ਿਆਦਾ ਜਾਂ ਘੱਟ ਨਹੀਂ ਰੱਖੀ ਰੂਹਾਨੀਅਤ ਦੀ ਦੌਲਤ, ਸਿਰਫ ਫਰਕ ਪਹਿਚਾਣ ਦਾ, ਹੋਰ ਕੋਈ ਫਰਕ ਨਹੀਂਗਾ ਆਪਣੇ ਵਿੱਚ। ਬਾਬਾ ਜੀ ਮੌਕਾ ਮਿਲਿਆ, ਲਾਸਟ ਹੀ ਮੌਕਾ ਹੈ। ਕਾਹਨੂੰ ਲਾਸਟ ਹੈ? ਤੂੰ ਕਹਿ ਜੀ ਪਹਿਲਾ ਮੌਕਾ ਹੈਗਾ, ਹਾਲੇ ਪਤਾ ਨਹੀਂ ਕਿੰਨੇ ਆਣੇ ਆ। ਸੌਰੀ ਬਾਬਾ ਜੀ, ਲਾਸਟ ਟਾਈਮ ਨਾ ਤੂੰ ਕਹਿ ਪਹਿਲਾ ਮੌਕਾ ਹੈ। ਇਸੇ ਹਾਲ 'ਚ ਇਨਾਮਦਾਨ ਲਿਆ ਸੀ, ਉਦੋਂ ਤੁਹਾਡਾ ਪ੍ਰੋਮਿਸ ਕੀਤਾ ਸੀ ਕਿ ਆਫਟਰ ਇਨਾਮਦਾਨ ਕਦੀ ਸਵਾਲ ਜਵਾਬ ਨਹੀਂ ਕਰਾਂਗਾ। ਸੌਰੀ ਉਸ ਲਈ। ਅੱਜ ਨਹੀਂ ਇਹ ਮੌਕੇ ਇਹ ਤਾਂ ਚੰਗਾ ਹੈ ਬੇਟਾ, ਹਰੇਕ ਦਾ ਜੀ ਕਰਦਾ ਗੱਲ ਕਰਨ ਨੂੰ, ਮੇਰਾ ਵੀ ਜੀ ਕਰਦਾ ਤੁਹਾਡੇ ਨਾਲ ਗੱਲ ਕਰਨ ਨੂੰ। ਮੈਂ ਵੀ ਮੌਕੇ ਲੱਭਦਾ, ਜਦੋਂ ਮੌਕਾ ਮਿਲ ਜਾਂਦਾ ਹੋ ਜਾਂਦਾ, ਕਈ ਵਾਰੀ ਮੌਕਾ ਨਹੀਂ ਮਿਲਦਾ। ਕੱਲ ਰਾਤ ਆਪਾਂ ਭਾਜੀ ਨਾਲ ਗੱਲ ਕਰ ਰਿਹਾ ਸੀ ਤੇ ਗੱਲ ਇਹ ਹੋ ਰਹੀ ਸੀ ਕਿ ਮੇਰਾ ਕਈ ਵਾਰੀ ਆਪਾਂ ਗੱਲ ਕਰਦੇ ਸੀ, ਮੈਂ ਕਿਹਾ ਯਾਰ ਜੇ ਮੌਕਾ ਮਿਲਿਆ ਕਦੀ ਤੇ ਬਾਬਾ ਜੀ ਨੂੰ ਜੱਫੀ ਪਾ ਲੈਣੀ ਘੁੱਟ ਕੇ। ਤੇ ਫਿਰ ਉਹਨਾਂ ਨੇ ਅੱਗੋਂ ਕਿਹਾ ਕਿ ਨਹੀਂ, ਤੇ ਇਹ ਕੰਮ ਨਹੀਂ ਕਰਨਾ ਲੱਗੇ ਜਾ ਕੇ ਨਾ ਆਪਣੀ ਸਾਈਡ ਤੋਂ। ਵੱਡੇ ਮਹਾਰਾਜ ਜੀ ਦੇ ਵੇਲੇ ਨਾ ਇੱਕ ਬੀਬੀ ਸੀ,
ਭਜਨ ਸਿਮਰਨ ਕਰਦੀ ਸੀ, ਬਥੇਰਾ ਕਰਦੀ ਸੀ। ਤਾਂ ਇੱਕ ਦਿਨ ਆਪਣੀ ਲੋਰ ਵਿੱਚ ਆ ਕੇ ਉਸ ਤੋਂ ਕੰਟਰੋਲ ਨਹੀਂ ਕੀਤਾ ਗਿਆ, ਤਾਂ ਉਹਨੇ ਵੀ ਜਾ ਕੇ ਨਾ ਵੱਡੇ ਮਹਾਰਾਜ ਜੀ ਨੂੰ ਜਾ ਕੇ ਜੱਫੀ ਪਾ ਲਈ। ਮਹਾਰਾਜ ਜੀ ਨੇ ਕਿਹਾ, ਬੀਬੀ ਕੀ ਕਰਦੀ ਹੈ, ਸੰਭਾਲ ਆਪਣੇ ਆਪ ਨੂੰ। ਚਲੋ ਉਹ ਤਾਂ ਚਲੇ ਗਏ। ਅਗਲੇ ਦਿਨ ਜਦੋਂ ਭਜਨ ਸਿਮਰਨ 'ਚ ਬੈਠੀ, ਸਭ ਖਾਲੀ, ਰੋਜ਼ ਬੈਠੀ ਖਾਲੀ। ਫਿਰ ਉਹਨੂੰ ਅਹਿਸਾਸ ਹੋਇਆ ਕਿ ਇਹ ਜਿਹੜੀ ਚੀਜ਼ ਹੈ ਨਾ, ਹਜ਼ਮ ਕਰਨ ਵਾਲੀ ਹੈ, ਦਿਖਾਉਣ ਵਾਲੀ ਨਹੀਂ ਗੀ। ਫਿਰ ਆ ਕੇ ਪੈਰਾਂ 'ਚ ਗਿਰੀ, ਜੀ ਗਲਤੀ ਹੋ ਗਈ ਮੇਰੇ ਤੋਂ, ਬਖਸ਼ ਦਿਓ। ਸੋ ਬੇਟਾ, ਪਿਆਰ ਨਾ ਹਜ਼ਮ ਕਰਨ ਵਾਲਾ ਹੁੰਦਾ ਹੈ। ਆਪਾਂ ਦਿਖਾਵੇ 'ਚ ਪੈ ਜਾਂਦੇ ਹਾਂ। ਜਿੱਥੇ ਦਿਖਾਵਾ ਹੋਇਆ ਨਹੀਂ, ਉਹਦੀ ਵੁਕਤ ਘਟ ਗਈ। बाबा जी मेरे पेरेंट्स ने बहुत अपनी लाइफ से स्ट्रगल किया। बाबा जी आप जी फरमाते हो कि अपने माँ बाप की हर ख्वाहिश बच्चों को पूरी करनी चाहिए है जी। बाबा जी उन्होंने आखिरी ख्वाहिश तो फस्ट ख्वाहिश उन्होंने साढ़े तो यही है कि उन्होंने अंदरों आप जी के दर्शन हो सकन उन्होंने, बट उस चीज़ के आप उन्होंने किस तरह हेल्प कर सकते हैं? कितना गोल मोड़ करके किथे पहुंच गया है तू। बेटा अपनी करनी दा मिलूगा, हजम करने वाले बनिए। वो बीबी दी कहानी मैं ऐसे करके तो सुनाई है। जिन्ना चिर असी हजम नहीं करांगे बेटा, वो तो देऊगा, वो तो इन्ना देऊगा कि वो एक बर्तन विच की कई बर्तन लै लिए फिर भी नहीं संभालिया जाऊगा। हजम तो करिए। सो पहला आपां अपने अंदर उन्ना हाजमा बना लीए कि आपां उहनूं संभाल सकीए। बाबा जी मैं जदों ही भजन सिमरन ते बैठदा, स्पैशली उदों बैठदे सारी मेरी राइट आर्म बहुत ज़्यादा दर्द करदी है बाबा जी, अगे पिछे नॉर्मल रहिंदी है। जदों बैठदा बहुत ज़्यादा तकलीफ आती है। शुरू च ठीक सी, बट हुण बैठन च बहुत दिक्कत आती बाबा जी। कुछ नहीं होंदा, ये सब जिस्म दे रिएक्शन है, कोई फिक्र दी लोड़ नहीं। बाबा जी तुसी आम फरमांदे हो कि जिन्नियां भी मेरियां भैनां ने ये तुहाडियां लाडलियां बेटियां ने, तो बाबा जी मैं कहना चाहना है कि आपां पुत्तर भी जरूर निकम्मे आ, बट उन्हां नालों किते ज़्यादा प्यार करदे सानूं। सो प्लीज़ बाबा जी अपने पुत्तरां दे भी। बेटा वक्त की गल हुंदी है। इन्ने साल आदमियां ने राज कीता है, सृष्टि का की सत्यानाश करके बह गए आप। ठीक है ना, हुण दूजे नूं भी वारी देनी चाहिए है नहीं? बाबा जी तुसी देखोगे इस कोविड विच ना हरेक देश विच फैलिया, मगर किन्ना देशां ने सब तो जल्दी संभाल लिया? जिथे औरत प्राइम मिनिस्टर सी। 4-5 देश है जिथे औरतां इंचार्ज है, वो सब तो पहला संभाल लिया। न्यूजीलैंड सी, फिनलैंड सी, इन्ना जिथे औरत इंचार्ज सी। सो इस करके औरतों नूं अगे लाइए, देखिए। फिर बाबा जी तुसी बेनती कीती सी, वो गुलाम बना लैंदियां ना। कौन? औरतां ना तो सारी उम्र जिहड़ा तुसी कीता हैगा इन्ने साल नहीं, उदों आपां धरती ते ही नहीं नहीं मैनूं दसो तुसी, आदमी हुण जवाब दिओ तुसी, इन्ने साल आदमियां ने औरत दा हक मन्निया कदे? भावें वो बीवी दी जगह च है, भावें भैन है, भावें माँ है, आपां इन्ना रगड़ा मारिया उन्हां नूं। हुण थोड़ा जिहा तुसी भी तैयार हो उस रगड़े वास्ते।